इंद्र महा शिव जोग करी मोन इंद्र महा शिव जोग करी ते भटकण दी लोड़ एक पंक्ति च देवते भी आ गए सारे मुनि भी आ गए इंद्र भी आ गया महाशिव वो भी आए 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 अंत न पावत देव सवे तू इना वड्डा गुरु अर्जन मोन इंद्र महा योग करी योग होता तेनू मत्था टेक है सानू भटकण दी लोड़ सारे देव मुनि इंद्र ये सब तेरा जोग आए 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 हुन वेद बिरंच विचार रहे हो हर जाप न छटो एक घड़ी हर वीरवार आ रहे हो इत्थे आओ गुरु अर्जन देव इन्ने प्यारे लगन इन्ने प्यारे इन्ने प्यारे लगन के उन्हां दा जाप एक छिन भी साडा छड्डण नूं दिल ही ना करे विचार भट्टा ने साड़ी मेहनत मुकाती मथुरा भट्ट जी का सोई साड़ी मेहनत मुकाती कहते तेन वेद लभण की लोड़ नहीं पढ़न की लोड़ नहीं विचारण की लोड़ नहीं भट्ट कहते वेद बिरंच विचार उन्हां नूं विचार के कह रहे हैं गुरु अर्जन देव एडे वड्डे जे हर जाप न छड़ो एक घड़ी इन्ने सानू प्यारे लगन उन्हां दा सिमरन एक घड़ी छड़न ते दिल ही ना करे हुन वेद बिरंच विचार रहे हो हर जाप न छड़ो एक घड़ी मथुरा जन को प्रभ दीन दयाल दीन दयाल मथुरा जन को प्रभ दीन दयाल संगत सृष्ट निहाल करी एडे वड्डे गुरु अर्जन सारी संगत वल एक दृष्टि ही पा दें ते सारी संगत नूं निहाल कर दें जकारा दे एडे वड्डे
जग धारण को आ साडा प्यो जग धारण को गुरजोत गुरजोत अर्जन माहे धरी गुरजोत अर्जन माहे धरी धन है अर्जन देव जी धन है धन है धन है गुरु अर्जन देव जी धन सारिया भैन जग और न जाए महात्म में अवतार उजागर यान कियो दिन के दुख कोटक दूर गए दिन के दुख कोटक कोटक दर से करोड़ पिछले जन्म च तेरे को एहो जे कर्म हुए ने जिदे करके तेरे कर्मां च भावे करोड़ा दुख लिखे ने नाम नाल जुड़ जा गुरु अर्जन देव दे चरणा नाल जुड़ जा बाबा नंद सिंह दा बचन है कहिंदे लखां करोड़ां कागज दे टुकड़िया नाल कमरा भरिया होवे अग लाणी होवे तीली इक्को ही लोड़ है इक्को ही साडे कर्मां च एक नहीं कोटक दुख भी लिखे ने गुरु अर्जन देव दी नजर दी तीली इक्को ही चाहिए इक्को ही दिन के दुख कोटक दूर गए मथुराज ने अमृत नाम पियो ए पत्त ते मत चूके रे मन भेद भेद न जान पियो पर तज हृदय गुरु अर्जन के पर तज हृदय गुरु अर्जन के गुरु अर्जन के गुरु अर्जन के हर पूरन ब्रह्म निवास लियो तन है तन गुरु अर्जन देव जी तन है सारिया भैन देख जो गुरमुख बोलो जी पंचम ओ धन है धन है धन है गुरु अर्जन देव जी धन है बोलो वाह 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 वाह
कलयुग जगाज अर्जन गुरु कलयुग जगाज अर्जन गुरु कलयुग जगाज अर्जन गुरु बोलो बेड़ो कल कलयुग जहाज अर्जन गुरु कलयुग जहाज अर्जन गुरु कलयुग का जहाज है साडा बाबा ओ कलयुग जहाज अर्जन गुरु कलयुग जहाज अर्जन गुरु कलयुग जहाज अर्जन गुरु कलयुग जहाज अर्जन गुरु ओ कलयुग जहाज अर्जन गुरु कलयुग जहाज अर्जन गुरु कलयुग जहाज एक जहाज होता है
ਆਪਣੇ ਚ ਬੰਦਾ ਤੇ ਪਾਰ ਕਰ ਦੇ। ਪਰ ਗੁਰੂ ਅਰਜਨ ਦੇਵ ਜੀ ਇਹੋ ਜੇ ਜਹਾਜ਼ ਨਹੀਂ ਆਪਣੇ ਚ ਬਾਣ ਤੇ ਪਾਰ ਕਰ ਦੇਣ। ਸੁਣਿਓ ਧਿਆਨ ਨਾਲ, ਇਹੋ ਜੇ ਜਹਾਜ਼ ਨੇ, ਇਹੋ ਜੇ ਜਹਾਜ਼ ਨੇ ਅੱਗੋਂ ਕਈ ਜਹਾਜ਼ ਗੁਰੂ ਅਰਜਨ ਦੇਵ ਜੀ ਨੇ ਪਾਰ ਕਰਨ ਲਈ ਪੈਦਾ ਕਰ ਦਿੱਤੇ। ਬੜੀ ਗੱਲ ਸਮਝਣ ਵਾਲੀ। ਇੱਕ ਜਹਾਜ਼ ਪਾਰ ਕਰਤਾ ਪਾਇਆ, ਇੱਕ ਇਹੋ ਜੇ ਜਹਾਜ਼ ਕਿ ਅੱਗੋਂ ਕਈ ਜਹਾਜ਼ ਪਾਰ ਕਰਨ ਵਾਲੇ ਪੈਦਾ ਕਰਤੇ। ਉਹ ਜਿਹੜੇ ਜਹਾਜ਼ ਪੈਦਾ ਕੀਤੇ ਨਾ ਪਾਰ ਕਰਨ ਵਾਲੇ, ਪਹਿਲੇ ਜਹਾਜ਼ ਦੇ ਦਰਸ਼ਨ ਕਰਿਓ। ਡਿੱਠੇ ਸੱਤੇ ਥਾਂ ਨਹੀਂ ਦੂਜੇ ਗਿਆ, ਡਿੱਠੇ ਸੱਤੇ ਤੂੰ ਸੋ ਗਿਆ, ਪੁਰਖ ਤੂੰ ਸੋ ਗਿਆ, ਵਸਦੀ ਸਗਨ ਪਾਰੀ ਨੂੰ ਪ੍ਰਾਂਦਾਸਪੁਰ ਵਸਦੀ ਪ੍ਰਾਂਦਾਸਪੁਰ ਹਰ ਹਾ ਨਾਨਕ ਕਸਮ ਮਲ ਜਾਏ ਲਾਏ ਰਾਮਦਾਸ ਹਰ ਹਾ ਨਾਨਕ ਜਹਾਜ ਗੁਰੂ ਅਰਜਨ ਦੇਵ ਜੀ ਦੀ ਦੇਣ ਸ੍ਰੀ ਹਰਿਮੰਦਰ ਸਾਹਿਬ ਆਖੋ ਕਿੱਡੇ ਵੱਡੇ ਜਹਾਜ ਪੈਦਾ ਕਰ। ਗੁਰੂ ਰਾਮਦਾਸ ਦਾ ਘਰ ਹਰਿਮੰਦਰ ਲੱਖਾਂ ਕਰੋੜਾਂ ਨੂੰ ਪਾਰ ਕਰ ਚੁੱਕਾ ਹੈ, ਲੱਖਾਂ ਕਰੋੜਾਂ ਨੂੰ ਪਾਰ ਕਰ ਰਿਹਾ ਤੇ ਲੱਖਾਂ ਕਰੋੜਾਂ ਨੂੰ ਰਹਿੰਦੀ ਦੁਨੀਆ ਤੱਕ ਪਾਰ ਕਰਦਾ ਹੀ ਰਹੇਗਾ। ਜਹਾਜ਼ ਆਖੋ ਹਰ ਜਪੇ ਹਰ ਮੰਦਰ ਸਾਜਿਆ, ਸੰਤ ਭਗਤ ਗੁਣ ਗਾਵੇ ਰਾਮ, ਸੰਤ ਭਗਤ ਗੁਣ ਸਿਮਰ ਸਿਮਰ ਸਵਾਮੀ ਪ੍ਰਭ ਆਪਣਾ ਸਗਲੇ ਪਾਪ ਤਜਾਵੇ ਰਾਮ, ਸਿਮਰ ਸਿਮਰ ਸਵਾਮੀ ਪ੍ਰਭ ਆਪਣਾ ਦੋਨੋਂ ਵੱਡੇ ਜਹਾਜ਼ ਬਣਾਏ। ਕਵੀ ਭਾਈ ਸੰਤੋਖ ਸਿੰਘ ਜੀ ਭਰ ਭਰਪੂਰ ਸੋ ਪਾਰ ਬਸ ਸ਼ਰਧਾ ਦੀ ਲੋੜ ਹੈ। ਸ਼ਰਧਾ ਸ਼ਰਧਾ ਕੰਮ ਕਰੇਗੀ, ਭਾਵਨਾ ਕੰਮ ਕਰੇਗੀ। ਬਾਬੇ ਆਨੰਦ ਸਿੰਘ ਵਰਗੀ ਭਾਵਨਾ ਰੱਖੋ ਹਰਿਮੰਦਰ ਸਾਹਿਬ ਦੇ ਜਹਾਜ਼ ਤੇ ਆਖੋ ਸਰ। ਉਹ ਕਹਿੰਦੇ ਸੀ ਪਰਕਰਮਾ ਦੀ ਪਤਾ ਨੀ ਕਿਹੜੀ ਨੁੱਕਰ ਚ ਇੱਕ ਮਿੱਟੀ ਦਾ ਕਿਨਕਾ ਜਿਹਨੂੰ ਚਰਨ ਧੋੜੀ ਕਹਿੰਦੇ, ਉਹ ਵੀ ਤਾਕਤ ਰੱਖ ਕੇ ਬੈਠਾ ਹੋਇਆ ਲੇਖ ਬਦਲਾਉਣ ਦੀ। ਆਖੋ ਸਰ ਕਿੱਡਾ ਤਕੜਾ ਜਾ। ਕੁਝ ਬਣ ਕੇ ਨਾ ਜਾਏ, ਸੇਵਕ ਸੇਵਕ ਬਣ ਕੇ
ਸਭ ਕਾਟੇ ਕੂਟੇ ਵੱਜ ਜਾਂਦੇ ਆ ਲਿਖਾਂ ਤੇ ਆਖੋ ਸਤਨਾਮ ਐਡਾ ਵੱਡਾ ਸਥਾਨ ਜਹਾਜ ਬਣਾਇਆ ਇਹ ਗੱਲ ਮੈਨੂੰ ਬੋਲਣੀ ਤੇ ਨਹੀਂ ਚਾਹੀਦੀ ਪਰ ਵਿੱਚ ਆ ਜਾਂਦੀ ਹੈ ਵਾੜ ਲੱਗੀ ਰਹੇ ਇਹਨੂੰ ਸਾਢੇ ਕੁ ਬਾਰਾਂ ਪੌਣੇ ਕੁ ਲੈ ਜਾਂਦੇ ਮਹਾਰਾਜ ਬੇਟੇ ਮੇਰੇ ਨੂੰ ਅੰਤਰ ਪੀਸ ਮੈਂ ਆਪ ਇੱਕ ਦਿਨ ਸ਼ਹੀਦਾਂ ਜਾਣਾ ਇੱਕ ਦਿਨ ਦਰਬਾਰ ਸਾਹਿਬ ਵੰਡਿਆ ਪਿਆ ਬਾਬਾ ਜੀ ਇੱਕ ਦਿਨ ਉੱਧਰ ਇੱਕ ਦਿਨ ਉੱਧਰ ਹਾਜ਼ਰੀ ਇਹਦੀ ਰਾਤ ਦੀ ਰੂਟੀਨ ਫਿਰ ਇਹਨੂੰ ਮੈਂ ਨਿੱਕੀ ਜਿਹੀ ਸ਼ੀਸ਼ੀ ਦੇ ਦਿੱਤੀ ਮੈਂ ਕਿਹਾ ਮੈਂ ਰਾਤੀ ਤੇ ਨਹੀਂ ਜਾਂਦਾ ਤੂੰ ਅੰਦਰ ਜਿਹੜੀ ਸੇਵਾ ਹੁੰਦੀ ਹੈ ਉਹ ਤਿੰਨ ਪਹਿਰੇ ਦੀ ਇਸ਼ਨਾਨ ਦੀ ਮੈਂ ਕਿਹਾ ਜਿੱਥੋਂ ਪਾਣੀ ਬਾਹਰ ਨਿਕਲਦਾ ਨਾ ਇਹ ਭਰ ਕੇ ਲੈ ਆ ਕਰ ਅਸੀਂ ਘਰ ਬੈਠੇ ਹੀ ਹਾਜ਼ਰੀ ਆਖੋ ਸਾਥ ਹੁਣ ਉਹ ਜਦੋਂ ਸ਼ੀਸ਼ੀ ਇੰਨੀ ਕਹਿੰਦੀ ਹੈ ਨਾ ਜੀ ਰੋਜ਼ ਕਿਸੇ ਆਮ ਬੰਦੇ ਲਈ ਸ਼ੀਸ਼ੀ ਹੋਏਗੀ ਬਸ ਭਾਵਨਾ ਰੱਖੋ ਆਮ ਬੰਦੇ ਲਈ ਜਲ ਹੋਏਗਾ ਹੁਣ ਮੈਂ ਉਦੋਂ ਇੱਕ ਮਿੰਟ ਸੋਚਦਾ ਮੈਂ ਕਿਹਾ ਗੁਰੂ ਰਾਮਦਾਸ ਇਹ ਤੇਰੇ ਦਰ ਦੀ ਅੰਦਰ ਧੁਆਈ ਹੋਈ ਹੈ ਤਿੰਨ ਪੈਰੇ ਜਿਹੜੀ ਧੁਆਈ ਹੁੰਦੀ ਨਾ ਦੁੱਧ ਨਾਲ ਮੈਂ ਕਿਹਾ ਜਿੱਥੇ ਸਾਰਾ ਦਿਨ ਸਾਰੀ ਰਾਤ ਬੰਦਗੀ ਚੱਲਦੀ ਹੈ ਉੱਥੋਂ ਦਾ ਜਲ ਜਿਹੜਾ ਉਹਦੇ ਵਿੱਚ ਹੀ ਕਿੰਨੀ ਵੱਡੀ ਤਾਕਤ ਹੋਏਗੀ ਆਖੋ ਸਾਧਨਾ ਉਹਦੇ ਜਲ ਦੂਸਰਾ ਮੈਂ ਕਿਹਾ ਜਦੋਂ ਧੁਆਈ ਹੁੰਦੀ ਹੈ ਤੇ ਪਤਾ ਨਹੀਂ ਕਿੰਨਿਆਂ ਦੇ ਪੈਰਾਂ ਨੂੰ ਲੱਗ ਕੇ ਆਉਂਦਾ ਪੈਰਾਂ ਨੂੰ ਲੱਗ ਕੇ ਆਉਂਦਾ ਉਸ ਵੇਲੇ ਉਹ ਤਿੰਨ ਪਹਿਰੇ ਵੇਲੇ ਇੱਕ ਵਜੇ ਰਾਤੀ ਜਿਹੜੇ ਅੰਦਰ ਸੇਵਾ ਸਵਾ ਇੱਕ ਡੇਢ ਕਰ ਰਹੇ ਹੁੰਦੇ ਨੇ ਪੇੜਾ ਇਸ਼ਨਾਨ ਕਰਕੇ ਜਾਣਾ ਵਾੜ ਲੱਗੀ ਤੇ ਮੈਂ ਕਹਿੰਦਾ ਵੀ ਇੱਕ ਤੇ ਜਿੱਥੇ ਸਾਰਾ ਦਿਨ ਕੀਰਤਨ ਉੱਥੋਂ ਦੀ ਸਾਰਾ ਜਲ ਧੋ ਦੂਜਾ ਜਿਹੜੀਆਂ ਰੂਹਾਂ 100, 200, 300 ਅੰਦਰ ਸੇਵਾ ਕਰ ਰਿਹਾ ਮੈਂ ਕਿਹਾ ਉਹਨਾਂ ਦੇ ਪੈਰਾਂ ਨੂੰ ਵੀ ਲੱਗ ਕੇ ਆਇਆ ਇਹ ਸ਼ੀਸ਼ੀ ਨਹੀਂ ਇਹ ਜਲ ਨਹੀਂ ਇਹ ਪਾਣੀ ਨਹੀਂ ਕੋਈ ਭਾਵਨਾ ਬਣਾਵੇ ਤੇ ਬੜੀ ਵੱਡੀ ਦਾਤ ਮੈਂ ਕਿਹਾ ਸੱਚਿਆ ਪਾਤਸ਼ਾਹ ਇਹਨੂੰ ਭਾਵਨਾ ਨਾਲ ਪੀ ਲਈਏ ਜਿਸ ਜਗ੍ਹਾ ਤੇ ਦੁੱਖ ਚੱਲ ਰਿਹਾ ਉਹਦਾ ਧਿਆਨ ਧਰ ਲਈਏ ਵੱਡੇ ਵੱਡੇ ਦੁੱਖ ਵੀ ਕੱਟੇ ਜਾਂਦੇ ਆਖੋ ਸਤਨਾਮ ਭਾਵਨਾ ਦੀ ਉਹੋ ਹੀ ਮੈਂ ਬਸ ਜੀ ਫੜਾਂ ਤੇ ਮੁੱਖ ਚ ਪਾ ਲਵਾਂ ਬਈ ਉੱਥੋਂ ਆਇਆ ਉਹ ਅਸਰ ਨਹੀਂ ਕਰੇ ਜੇ ਭਾਵਨਾ ਬਣੇ ਨਾ ਜਿੱਥੇ ਸਾਰਾ ਦਿਨ ਕੀਰਤਨ ਲੱਖਾਂ ਦੇ ਚਿਰ ਉੱਥੋਂ ਦਾ ਇਹ ਜਲ ਫਿਰ ਜਿਹੜੀਆਂ ਰੂਹਾਂ ਸੇਵਾ ਕਰ ਰਹੀ ਉਹਨਾਂ ਦੇ ਪੈਰਾਂ ਨੂੰ ਲੱਗ ਕੇ ਆਇਆ ਹੋਇਆ ਆਖੋ ਸਾਧਨਾ ਭਾਵਨਾ ਰੱਖੋ ਪਤਾ ਨਹੀਂ ਕੌਣ ਸਨ ਕੀ ਰੱਬ ਹੀ ਸੀ ਐਡੀਆਂ ਵੱਡੀਆਂ ਜਹਾਜ ਫਿਰ ਮੈਂ ਕਹਿ ਰਿਹਾ ਇੱਕ ਬੰਦਾ ਹੁੰਦਾ ਵੀ ਜਿਵੇਂ ਕਿਸੇ ਨੇ ਕਿਹਾ ਨਾ ਬਾਬਾ ਆਨੰਦ ਸਿੰਘ ਜੀ ਨੂੰ ਕੋਈ ਆਪਣੇ ਵਰਗਾ ਵੀ ਬਣਾਇਆ ਜੇ ਆਖੋ ਸਾਹ ਇੱਕ ਹੁੰਦਾ ਮਹਾਂਪੁਰਸ਼ ਬੰਦਗੀ ਕਰਦਾ ਬ੍ਰਹਮ ਗਿਆਨੀ ਸੰਤ ਬਣਦਾ ਕਈ ਇੰਨੀ ਕੁ ਬੰਦਗੀ ਕਰਦੇ ਨੇ ਅੱਗੋਂ ਕਈ ਬ੍ਰਹਮ ਗਿਆਨੀ ਪੈਦਾ ਕਰ ਦਿੰਦੇ ਗੁਰੂ ਅਰਜਨ ਦੇਵ ਜੀ ਇੱਕ ਹੁੰਦਾ ਵੀ ਜਹਾਜ਼ ਨੇ ਆਪ ਇੱਕ ਐਡੇ ਵੱਡੇ ਨੇ ਅੱਗੋਂ ਇਹੋ ਜਿਹੇ ਜਹਾਜ਼ ਧਰਤੀ ਨੂੰ ਦੇ ਦਿੱਤੇ ਜਿਹੜੇ ਰਹਿੰਦੀ ਦੁਨੀਆਂ ਤੱਕ ਪਾਰ ਉਤਾਰਾ ਕਰਨਗੇ ਪਹਿਲਾ ਜਹਾਜ਼ ਜਿੱਥੇ ਸਭੇ ਥਾਮ ਨਹੀਂ ਤੁਝੇ ਗਿਆ ਬਦੋ ਪੁਰਖ ਮਿਲਾਤੇ ਤਾਂ ਤੂੰ ਸੋਹਿਆ ਵਸਦੀ ਸੰਗਨੀ ਅਪਾਰਿਆਂ ਨੂੰ ਪ੍ਰਾਪਤਾ ਹਰ ਨਾਨਕ ਕਸਮ ਲਿਜਾਏ ਨਹੀਂ ਰਵਦਾਸ ਸਾਰੇ ਕਲ ਯੁਗ ਜਹਾਜ ਅਰਜਨ ਗੁਰੂ ਕਲ
ਜੁਗ ਜਹਾਨ ਪੂਜਾ ਜਹਾਨ ਅੱਜ ਨੂੰ ਮੱਥਾ ਟੇਕ ਕੇ ਬੈਠੇ ਅੱਜ ਹਾਜ਼ਰੀ ਦੇਣ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਓ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਾਬਾ ਮਨ ਸਿੰਘ ਦਾ ਬਚਨ ਇੱਕ ਖੰਡ ਪੜ ਸਾਹਿਬ ਵੀ ਕਿਤੇ ਸ਼ਰਧਾ ਭਾਵਨਾ ਨਾਲ ਕਰਾ ਲੋ ਇਹੋ ਜਿਹਾ ਨਾ ਕਰਾਇਓ ਇੱਕ ਕਮਰੇ ਚ ਖੰਡ ਪਾਠ ਇੱਕ ਕਮਰੇ ਚ ਟੀਵੀ ਤੇ ਪਿਕਚਰ ਲੱਗੀ ਹੋਵੇ ਆਖੋ ਸਤ ਕਹਿੰਦੇ ਇਹੋ ਜਿਹਾ ਖੰਡ ਪਾਠ ਤੁਸੀਂ ਸੱਤ ਮੈਂਬਰ ਹੋ ਪਰਿਵਾਰ ਦੇ ਪਾਠੀ ਸਿੰਘ ਰੋਲਾ ਦੇਣ ਤੁਸੀਂ ਸੱਤੇ ਇੱਕ ਇੱਕ ਘੰਟਾ ਵਾਰੀ ਵਾਰੀ ਵੰਡ ਆਪਣੀ ਕਰ ਲੋ ਵਾਹਿਗੁਰੂ ਵਾਹਿਗੁਰੂ ਜਪਦਿਆਂ ਘੰਟਾ ਘੰਟਾ ਚੌਰ ਸਾਹਿਬ ਦੀ ਹਾਜ਼ਰੀ ਲਾਉਣੀ ਆਖੋ ਸਤਿਗੁਰੂ ਉਧਰੋਂ 48 ਘੰਟੇ ਪਾਠ ਚੱਲੇ ਉਧਰੋਂ 48 ਘੰਟੇ ਤੇਰੇ ਪਰਿਵਾਰ ਦੇ ਮੈਂਬਰ ਵਾਰੀ ਵਾਰੀ ਵਾਹਿਗੁਰੂ ਵਾਹਿਗੁਰੂ ਜਪਦਿਆਂ ਚੌਰ ਸਾਹਿਬ ਦੀ ਹਾਜ਼ਰੀ ਭਰਨ ਜਿਹੜੀ ਮਨਸ਼ਾ ਰੱਖ ਕੇ ਖੰਡ ਪਾਠ ਸਾਹਿਬ ਹੋ ਰਿਹਾ ਬਾਬੇ ਨੂੰ ਫਿਕਰ ਪੈ ਜਾਂਦਾ ਇਹਦੇ ਮਾੜੇ ਕਰਮ ਕੱਟਣੇ ਕਿਵੇਂ ਇਹਦੀ ਗਰੀਬੀ ਕੱਟਣੀ ਕਿਵੇਂ ਫਲਾਣਾ ਬੰਦਾ ਇਹਨੂੰ ਤੰਗ ਕਰ ਰਿਹਾ ਇਹਦਾ ਕਰਮ ਕੱਟਣਾ ਕਿਵੇਂ ਇਹਦਾ ਦੁੱਖ ਕੱਟਣਾ ਕਿਵੇਂ ਇਹ ਲਫ਼ਜ਼ ਮੇਰੇ ਕੋਲ ਨਹੀਂ ਬੋਲੇ ਜਾਂਦੇ ਉਹਨਾਂ ਨੇ ਬੋਲੇ ਬਾਬਾ ਜੀ ਕਹਿੰਦੇ ਉਹ ਮਰਿਆਦਾ ਨਾਲ ਖੰਡ ਪਾਠ ਸਾਹਿਬ ਖੋਜੇ ਮਰੇ ਚ ਵੀ ਜਾਨ ਪਾ ਦਿੰਦਾ ਕਹਿ ਦਿਓ ਗੱਜ ਕੇ ਸਤ ਇਤਨੀ ਵੱਡੀ ਸਮਰੱਥ ਹੈ ਜਹਾਜ਼ ਵਿੱਚ ਪਾਣੀ ਗੁਰੂ ਗੁਰੂ ਵਿੱਚ ਪਾਣੀ ਅੰਮ੍ਰਿਤ ਪਾਣੀ ਗੁਰੂ ਗੁਰੂ ਵਿੱਚ ਪਾਣੀ ਅੰਮ੍ਰਿਤ ਸਾਰੇ ਗੁਰਬਾਣੀ ਕਹੇ ਸੇਵਕ ਜਨ ਮਨ ਪਰ ਤਖਤ ਗੁਰੂ ਨਿਸਤਾਰੇ ਗੁਰਬਾਣੀ ਕਹੇ ਸੇਵਕ ਜਨ ਮਨ ਪਰ ਤਖਤ ਗੁਰੂ ਨਿਸਤਾਰੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਲ ਯੁਗ ਜਹਾ ਅਰਜਨ ਗੁਰੂ ਕਲ ਯੁਗ ਜਹਾ ਅਰਜਨ ਗੁਰੂ ਬੋਲੋ ਭੈਣੋ ਤੀਜਾ ਜਹਾਜ ਤੀਜਾ ਜਹਾਜ ਸਭ ਤੇ ਊਚ ਤਾਂ ਕੀ ਸੋਭਾ ਬਣੀ ਸਭ ਤੇ ਊਚ ਤਾਂ ਕੀ ਸੋਭਾ ਨਾਨਕ ਏ ਗੁਣ ਨਾਮ ਸੁਖ ਮਨੀ ਨਾਨਕ ਏ ਗੁਣ ਨਾਮ ਸੁਖ ਮਨੀ
ਕਰੀ ਹੱਦੋਂ ਵੱਧ ਤੀਜਾ ਜਹਾਜ ਸੁਖ ਮੰਨੀ ਸੁਖ ਅੰਮ੍ਰਿਤ ਪ੍ਰਭ ਨਾ ਸੁਖ ਥੋੜਾ ਜਿਹਾ ਚੈੱਕ ਕਰੋ ਉੱਠਦੇ ਕਿਵੇਂ ਹੋ ਉੱਠਦੇ ਕਿਵੇਂ ਤੁਹਾਡੀ ਜਾ ਖੁੱਲੀ 4 ਵਜੇ ਖੁੱਲੀ 5 ਵਜੇ ਖੁੱਲੀ 5:30 ਖੁੱਲੀ 4:30 ਖੁੱਲੀ 7:30 ਕਈ ਪਤਾ ਕਿਵੇਂ ਉੱਠਦੇ ਉੱਠੇ ਤੁਹਾਨੂੰ ਪਤਾ ਮੋਬਾਈਲ ਤੇ ਸੁਣਾਉਣਾ ਹੀ ਹੁੰਦਾ ਅੱਜ ਕੱਲ੍ਹ ਪਲੰਗ ਦੀ ਬਾਈ ਦੇ ਜਾਂ ਕਈ ਉੱਠਦੇ ਹੀ ਮੋਬਾਈਲ ਫੜਦੇ ਆ ਉੱਠਦੇ ਅੱਜ ਨਹਾਤੇ ਨੀ ਧੋਤੇ ਨੀ ਗਏ ਨੀ ਉੱਠਦਿਆਂ ਵੇਖਣਗੇ ਕਿਹਦੀ ਕਾਲ ਮਿਸ ਕਿਹਦਾ ਕੋਈ ਵਟਸਐਪ ਤੇ ਸੁਣਿਆ ਫਿਰ ਸ਼ੁਰੂ ਹੋਣਗੇ ਬੁਰਸ਼ ਕਰਨਾ ਜਾਂ ਕੋਈ ਇਹ ਕਦੀ ਨਾ ਕਰਿਆ ਕਰੋ ਇਹ ਗੱਲਾਂ ਕਹਿਣੀਆਂ ਨੀ ਚਾਹੀਦੀਆਂ ਪਿਆਰ ਵਾਲੀਆਂ ਪਰ ਚਲੋ ਪਿਆਰ ਚ ਆ ਜਾਂਦੀ ਹੈ ਉੱਠਦਿਆਂ ਮੋਬਾਈਲ ਫੜੋਗੇ ਪਰਚੇ ਪੈਣਗੇ ਆਖੋ ਸਾਥ ਪਰਚੇ ਉੱਠੇ ਹੋ ਇੱਕ ਓਂਕਾਰ ਤੋਂ ਨਾਨਕ ਹੋਸੀ ਵੀ ਸੱਜ ਤੱਕ ਪਹਿਲੀ ਪੌੜੀ ਪੜ੍ਹਦੇ ਹੋ ਸਿਰਫ ਰਹਾਓ ਦੀ ਪੰਕਤੀ ਪੜ੍ਹਦੇ ਹੋ ਇੰਨੀ ਤਾਕਤ ਦੇ ਵਿੱਚ ਸਿਰਫ ਰਹਾਓ ਦੀ ਪੰਕਤੀ ਪੜ੍ਹਦੇ ਹੋ ਸੁਖ ਮੰਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾ ਕੇ ਇਹ ਦੋ ਚੀਜ਼ਾਂ ਪੜ੍ਹ ਕੇ ਜੇ ਇੱਕ ਅੱਧਾ ਮਿੰਟ ਕੁਝ ਵੇਖਣਾ ਵੇਖ ਲਓ ਸੁਖਮਨੀ ਸਾਹਿਬ ਦੀ ਰਹਾਓ ਦੀ ਪੰਕਤੀ ਪੜ੍ਹ ਲਈ ਤੇ ਪਹਿਲੀ ਪੌੜੀ ਪੜ੍ਹ ਲਈ ਪਰਚੇ ਤੁਹਾਡੇ ਲਈ ਮੁੱਕ ਜਾਣਗੇ ਇੰਨੇ ਵੱਡੇ ਜਹਾਜ਼ ਦੀ ਰਹਾਓ ਦੀ ਪੰਕਤੀ ਦਾ ਸਹਾਰਾ ਲੈ ਕੇ ਮੋਬਾਈਲ ਫੜਿਆ ਇਹਨੂੰ ਸਾਰਾ ਦਿਨ ਇਹੋ ਜਿਹਾ ਮੋਬਾਈਲ ਨਹੀਂ ਆਉਣਾ ਜਿਹਦੇ ਵਿੱਚ ਇਹਨੂੰ ਕੋਈ ਦੁੱਖ ਦੀ ਖਬਰ ਸੁਣਨੀ ਸੀ ਕੋਈ ਕਲੇਸ਼ ਦੀ ਖਬਰ ਸੁਣਨੀ ਸ਼ੁਰੂਆਤ ਉੱਠਣ ਦੀ ਕਹਿ ਰਿਹਾ ਇਕਦਮ ਨੀ ਮੋਬਾਈਲ ਇਕਦਮ ਨੀ ਘਰੇਲੂ ਕੰਮ ਇਹਨਾਂ ਕਰੋ ਤਾਂ ਫਿਰ ਸ਼ੁਰੂ ਹੋ ਜਾਓ ਆਪਣਾ ਪੇਸਟ ਕਰਨੀ ਹੈ ਜੰਗਲ ਪਾਣੀ ਜਾਣਾ ਨਹਾਉਣਾ ਉਹਦੇ ਹੁੰਦਿਆਂ ਫਿਰ ਸਿਮਰਨ ਨਾ ਰੁਕੇ ਤੁਹਾਡਾ ਆਖੋ ਸਾਥ ਚਲੋ ਮਾੜੇ ਦਰਸ਼ਨ ਕਰਿਓ ਜੀ ਤੀਜਾ ਜਹਾਜ ਸਭ ਤੇ ਪੂਜ ਤਾਂ ਕੀ ਸੋਮਾ ਬਣੀ ਚੌਥਾ ਜਹਾਜ ਤਰਨ ਤਾਰਨ ਸਾਹਿਬ ਗੱਜ ਕੇ ਆਖੋ ਮੈਂ ਕਹਿੰਦਾ ਇੰਨਾ ਕੁਝ ਦਿੱਤਾ ਦੇਣੀਆਂ ਨਹੀਂ ਦੇ ਜਿਹੜਾ ਸਬਜੈਕਟ ਚੱਲਦਾ ਨਾ ਲੜੀਵਾਰ ਅੱਜ ਨਹੀਂ ਚੱਲੇਗਾ ਕਿ
ਕਿਉਂਕਿ ਅੱਜ ਚੰਡੀਗੜ੍ਹ ਦੇ ਪਰਿਵਾਰ ਸਲਵਿੰਦਰ ਸਿੰਘ ਵੱਲੋਂ ਵੀ ਤੇ ਆ ਭਾਈ ਤੇਜਪਾਲ ਸਿੰਘ ਜੀ ਜੋ ਸਾਰੀ ਲੜੀਆਂ ਕਈ ਦਿਨਾਂ ਤੋਂ ਜਿਹੜੀਆਂ ਸੰਗਤਾਂ ਅੱਜ 3 ਵਜੇ ਪਹੁੰਚੀਆਂ ਉਹਨਾਂ ਨਜ਼ਾਰਾ ਵੇਖਿਆ ਹੋਏਗਾ ਵੀ ਸਾਰਾ ਹਾਲ ਕਿਵੇਂ ਸੁਖਮਨੀ ਸਾਹਿਬ ਦੇ ਪਾਠ ਦੀ ਹਾਜ਼ਰੀ ਲਾ ਰਿਹਾ ਸੀ ਆਖੋ ਸਾਖਣਾ ਸਾਰੇ ਅੰਮ੍ਰਿਤਸਰ ਦੀਆਂ ਬੀਬੀਆਂ ਦੇ ਜਥੇ ਚਿੱਟੇ ਸੂਟ ਪਾ ਕੇ ਗੁਰੂ ਅਰਜਨ ਦੇਵ ਮਹਾਰਾਜ ਦੇ ਗੁਣ ਗਾ ਰਹੇ ਸੀ ਗੱਜ ਕੇ ਆਖੋ ਸਾਖਣਾ ਤੇ ਥੋੜਾ ਜਿਹਾ ਚਿਰ ਹੋਰ ਅੱਜ ਗੁਰੂ ਅਰਜਨ ਦੇਵ ਜੀ ਦੀ ਵਡਿਆਈ ਜਿਨ੍ਹਾਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇਹ ਲੜੀ ਜੋ ਹਰ ਸਾਲ ਭਾਈ ਤੇਜਪਾਲ ਸਿੰਘ ਕਰਾਉਂਦੇ ਆ ਉਹਦਾ ਅਖੀਰਲਾ ਦਿਵਾਨ ਅੱਜ ਇੱਥੇ ਰੱਖਿਆ ਸੀ ਵੀਰਵਾਰ ਸੱਤ ਅੱਠ ਮਿੰਟ ਹੋਰ ਹਾਜ਼ਰੀ ਲਾ ਕੇ ਫਿਰ ਆਪਾਂ ਸਮਾਪਤੀ ਲਾਵਾਂਗੇ ਸਾਰੇ ਬੋਲੇ ਹੋਏ ਕਲ ਯੁਗ ਜਹਾ ਅਰਜਨ ਕਲ ਯੁਗ ਜਹਾ ਅਰਜਨ ਬੋਲੋ ਪਨ ਮਥਰਾ ਮੂਰਤ ਸਦਾ ਥਿਰ ਲਾਏ ਜਗ ਸਨਮੁਖ ਰਹੋ ਕਲ ਯੁਗ ਜਹਾਜ ਅਰਜਨ ਗੁਰੂ ਸਗਲ ਸ੍ਰਿਸ਼ਟ ਲਗ ਬੇਤਰੋ ਸਗਲ ਸ੍ਰਿਸ਼ਟ ਲਗ ਬੇ ਧਨ ਹੈ ਧਨ ਹੈ ਧਨ ਹੈ ਗੁਰੂ ਅਰਜਨ ਦੇਵ ਜੀ ਧਨ ਚਲੋ ਬੋਲਣ
ਇਸ਼ਨਾਨ ਪਾਣੀ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਸਿਮਰਨ ਦੀ ਹਾਜ਼ਰੀ ਸਿਮਰਨ ਦੀ ਹਾਜ਼ਰੀ ਵਾਹਿਗੁਰੂ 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 ਚਾਰ ਵਜੇ ਦੇ ਕਰੀਬ ਮੈਨੂੰ ਆਨੰਦ ਆਉਂਦਾ ਇਹਨਾਂ ਚੀਜ਼ਾਂ ਨੂੰ ਸਾਂਝੀਆਂ ਕਰਕੇ ਮਿਲਦਾ ਕਈ ਫੈਸਲਾ ਲੈ ਲੈਂਦੇ ਮਨ ਚ ਅਸੀਂ ਵੀ ਕੁਝ ਕਰਨਾ ਭਗਤੀ ਵਧਾਓ ਬੰਦਗੀ ਵਧਾਓ ਦੂਜੇ ਖਲੇਰਿਆਂ ਦਾ ਥੋੜਾ ਘਟਾਓ ਸੋਚ ਦਾਸ ਦਾ ਬਹੁਤ ਮਨ ਕਰਦਾ ਥੋੜੀ ਬਾਹਰ ਦੀ ਦੌੜ ਘਟਾਈਏ ਜਿਹੜੇ ਜਿਹੜੇ ਸੰਗਤ ਦੇ ਪ੍ਰੇਮੀ ਨੇ ਕੱਲੇ ਕੱਲੇ ਦੀ ਡੈਰੀ ਲੱਗੇ ਆਖੋ ਸਾਥ ਕਈਆਂ ਦੀਆਂ ਗੁਪਤ ਸ਼ੁਰੂ ਕਰਤੀ ਇੰਨਾ ਕੁ ਘੱਟ ਤੋਂ ਘੱਟ ਹੋਵੇ ਵੀ 51 ਪਾਠ ਜਪਜੀ ਸਾਹਿਬ ਇੰਨੇ ਕੁ ਰੋਜ਼ ਦੇ ਹਰ ਵੀਰਵਾਰ ਆਉਣ ਵਾਲੇ ਦੇ ਸਾਧ ਸੰਗਤ ਨਿਤਨੇਮ ਦੇ ਪਹਿਰੇ ਵਿੱਚ ਹਾਜ਼ਰੀ ਘੱਟ ਤੋਂ ਘੱਟ ਨਹੀਂ ਵੀ ਕਰ ਸਕਦੇ ਨਾ ਕੋਈ ਮਾਲਾ ਫੜਨ ਲੱਗਿਆ ਸ਼ਰਮ ਨਾ ਕਰ 65 ਵਾਰੀ ਇੱਕਿਉਂ ਕਰ ਦੋ ਨਾਨਕ ਉਸੀ ਵੀ ਸੱਚ ਹਾਜ਼ਰੀ ਲੱਗ ਜੇ ਇੱਕ ਜਪਜੀ ਸਾਹਿਬ ਗਿਣ ਲਓ ਹੇਮਕੁੰਡ ਸਾਹਿਬ ਜਾ ਰਹੇ ਹੋ ਹਜ਼ੂਰ ਸਾਹਿਬ ਜਾ ਰਹੇ ਹੋ ਟ੍ਰੇਨ 'ਚ ਜਪਜੀ ਸਾਹਿਬ ਕਰੋ ਵਿੱਚ ਕਿਸੇ ਲਈ ਗੱਲ ਕਰਨੀ ਪੈ ਜਾਂਦੀ ਮੂਲ ਮੰਤਰ ਹੁੰਦਾ ਵੀ ਪਰ ਪੂਰਾ ਕਰਕੇ ਗੱਲ ਕਰਨੀ ਕਰ ਸਕਦਾ ਇਤਨਾ ਫਿਰ 65 ਹਾਰੀ ਕਰੋ ਦੋ ਪਾਠ ਫਿਰ 65 ਹਾਰੀ ਤਿੰਨ ਪਾਠ ਇਤਨਾ ਰਾਤ ਤੱਕ ਫੈਸਲਾ ਕਰ ਲਓ ਸੌਣ ਤੋਂ ਪਹਿਲਾਂ ਇੰਜ 51 ਪੂਰੇ ਕਰਨੇ ਨੇ ਚੰਦ ਦਿਨਾਂ ਵਿੱਚ ਔਖੇ ਨਹੀਂ ਲੱਗਣਗੇ ਜੇ ਵਾਹਿਗੁਰੂ ਚ ਰਸ ਆਉਂਦਾ 108 ਦਾਣੇ ਦੀ 8 ਮਾਲਾ ਤੁਸੀਂ ਇੱਕ ਹੀ ਕਰ ਲਓ ਬਈ ਇੱਕ ਦਾਣੇ ਦੇ 8 ਹਾਰੀ ਭੁੱਲੀ ਜਾਓ ਫਿਰ ਅਗਲੇ ਦੇ 8 ਹਾਰੀ ਫਿਰ ਅਗਲੇ ਦੇ ਇੱਕ ਮਾਲਾ ਹੀ ਕਰ ਲਓ ਇੱਕ ਜਪਜੀ ਸਾਹਿਬ ਗਿਣ ਲਓ ਇੰਨੀ ਇਤਨਾ 51 ਵਾਰੀ ਇਹ ਸ਼ੌਂਕ ਵਧਾਓ ਹੇ ਮੇਰੇ ਗੁਰੂ ਅਰਜਨ ਦੇਵ ਜੀ ਜਿੰਨੇ ਵੀਰਵਾਰ ਆਉਂਦੇ ਨੇ ਭਗਤੀ ਦਾ ਸ਼ੌਂਕ ਸਾਡੇ ਗੱਲਾਂ ਚ ਪਟਾ ਪਾ ਦੇ ਆਖੋ ਸਾਹਿਬ ਕਿਰਪਾ ਕਰ ਬਖਸ਼ਿਸ਼ ਕਰ ਇਹ ਮੈਂ ਤਾਂ ਮਾੜਾ ਬੋਲਦਾ ਵੀ ਡੈਰੀਆਂ ਲੱਗਣੀਆਂ ਜੇ ਹੁਣ ਆਖੋ ਸਾਹ ਕੋਈ ਇੱਕ ਦਿਨ ਚੁਣਦੇ ਪਏ ਆ ਵੀ ਕਿਹੜਾ ਉਹ ਅੰਮ੍ਰਿਤਸਰ ਹੀ ਰਹਿਣਾ ਇੱਥੇ ਹੀ ਰਹਿਣਾ ਭਲਾਈ ਇੱਕ ਡੈਰੀ ਦਾ ਨਾਂ ਰੱਖਣਾ ਪੱਕੀ ਡੈਰੀ ਜਿਹੜਾ 51 ਵਾਲਾ ਉਹਦੀ ਪੱਕੀ ਰੱਖਣਾ ਜਿਹੜਾ ਥੋੜਾ ਥੱਲੇ ਵਾਲਾ ਕੱਚੀ ਡੈਰੀ ਜਿਹੜਾ ਹੋਰ ਥੱਲੇ ਵਾਲਾ ਆਮ ਡੈਰੀ ਆਖੋ ਸਾਹ ਇਹਦਾ ਮਤਲਬ ਹੋਰ ਕੋਈ ਹਫਤੇ ਬਾਅਦ ਉਹ ਆਵੇ ਸੈਨ ਕਰਾਵੇ ਤੇ ਚਾਹ ਪਾਣੀ ਪੀਵੇ ਕੋਈ ਸਿਰਫ ਡੈਰੀ ਵਾਲੇ ਆਉਣ ਹੋਰ ਨਹੀਂ ਕੋਈ
ਕੇਵਲ ਨਾਮ ਭਗਤੀ ਦਾ ਉਸ ਦਿਨ ਵੀ ਬਸ ਇੱਕ ਦੂਜੇ ਦਾ ਭੈ ਬਣਿਆ ਹੋਵੇ ਹਫ਼ਤੇ ਬਾਅਦ ਡੈਰੀ ਦਿਖਾਉਣੀ ਹੈ ਮੈਂ ਅਜੇ ਕੱਚੀ ਡੈਰੀ ਚ ਹਾਂ ਇਕੱਤੀ ਰੋਜ਼ ਦੇ ਇੱਕੀ ਰੋਜ਼ ਦੇ ਹੁਸੈਨ ਮਰਵਾਣੇ ਬਸ ਕਿਸੇ ਤਰੀਕੇ ਇੱਕ ਦੂਜੇ ਦੇ ਭੈ ਨਾਲ ਨਿਤਨੇਮ ਵਿੱਚ ਪੈਰਾ ਢਿੱਲਾ ਨਾ ਹੋਵੇ ਆਖੋ ਸਾਖੋ ਨਹੀਂ ਤੇ ਫਿਰ ਮੁਸ਼ਕਲ ਹੋ ਰਹੀ ਕਈ ਇਹ ਨਾ ਸਮਾਂ ਦੇਣ ਕਰਕੇ ਜਿੱਦਣ ਸ਼ਹੀਦੀ ਦਿਹਾੜਾ ਸੀ ਨਾ ਮਹਾਰਾਜ ਦਾ ਕੁਝ ਸਰੀਰ ਉਹਨਾਂ ਕੋਲ ਇਹੋ ਜਿਹੀ ਗਲਤੀ ਹੋ ਗਈ ਉਸ ਦਿਨ ਪਿਕਚਰ ਵੇਖਣ ਗਏ ਥੀਏਟਰ ਬੜਾ ਮੇਰਾ ਮਨ ਦੁੱਖ ਗਏ ਅਣਜਾਣ ਬੁੜੇ ਬਚਪਨੇ ਫਿਰ ਮੈਂ ਕਿਹਾ ਲੋੜ ਹੈ ਉਹ ਡੈਰੀ ਨਾਲ ਨਾਲ ਇਹ ਚੀਜ਼ਾਂ ਪੁੱਛੀਆਂ ਜਾਣਗੀਆਂ ਵੀ ਆ 15 ਦਿਨੀ ਸੈਨ ਕਰਾ ਰਹੇ ਹੋ ਪਿਕਚਰ ਤਾਂ ਨਹੀਂ ਥੀਏਟਰ 'ਚ ਵੇਖਣ ਗਏ ਆਖੋ ਸਾਥ ਹਾਂ ਸਿਰਫ ਇੱਕ ਦੂਜੇ ਦਾ ਭੈ ਬਣਿਆ ਨਹੀਂ ਤੇ ਕੱਲ ਯੁੱਗ ਜਿਹੜਾ ਉਹ ਮਿੰਟੋ ਮਿੰਟ ਹੀ ਲਵੇਟ ਕੇ ਖੜ ਭਾਵੇਂ ਚਲੋ ਭੋਲੇ ਪਾ ਬਚਪਨੇ ਚਲੇ ਗਏ ਸਾਡਾ ਪਿਓ ਤੱਤੀ ਲੋਹ ਤੇ ਬੈਠਾ ਹੋਵੇ ਅਸੀਂ ਉਸ ਦਿਨ ਸੋਭਾਂਗੇ ਥੀਏਟਰ 'ਚ ਆਖੋ ਸਾਥ ਭਗਤੀ ਦਾ ਸ਼ੌਂਕ ਮੰਗੋ ਬੰਦਗੀ ਦਾ ਸ਼ੌਂਕ ਮੰਗੋ ਸੱਚੇ ਪਾਤਸ਼ਾਹ 12 ਦੇ ਗਰੀਬ ਮੈਂ ਗਰੀਬ ਹੀ ਕਹਿ ਰਿਹਾ ਕੋਈ ਕੀ ਉਹਦੀ ਗੱਤ ਮੈਂ ਤੋਂ ਹੀ ਜਾਣਾ ਭਾਈ ਵੀਰ ਸਿੰਘ ਨੇ ਪਹਿਰ ਰਾਤ ਲਿਖਿਆ ਹਵਾਰੀ ਖਾਲਸਾ 'ਚ ਵੀ ਪਹਿਰ ਰਾਤ ਲਿਖਿਆ ਤੇ 4 ਵਜੇ ਦੇ ਗਰੀਬ ਲਿਖਿਆ ਰਬਾਬੀ ਆ ਜਾਂਦੇ ਸੀ ਰਬਾਬੀ ਉਹਨਾਂ ਆਸਾ ਜੀ ਵਾਰ ਆਰੰਭ ਕਰ ਦੇਣੀ ਨਾਲ ਸ਼ਬਦ ਪੜ੍ਹਨੇ ਤੇ ਸਾਡੇ ਪਿਤਾ ਜੀ ਦਾ ਚੌਂਕੜਾ ਆਖੋ ਸਤਨਾਮ ਗੁਰੂ ਅਰਜਨ ਦੇਵ ਜੀ ਹੁਣ ਦਰਸ਼ਨ ਕਰਿਓ ਮਾੜੇ ਜੇ 7:30-8 ਵਜੇ ਦੇ ਕਰੀਬ ਗੁਰੂ ਅਰਜਨ ਦੇਵ ਜੀ ਘੰਟਾ ਕੁ ਦਿੰਦੇ ਸੀ ਸੰਗਤਾਂ ਨੂੰ ਆਖੋ ਸਤਨਾਮ ਜਿਹੜੀ ਬਾਹਰੋਂ ਸੰਗਤ ਆਈ ਹੁੰਦੀ ਜੀ ਵੀ ਕਿਸੇ ਨੇ ਕੁਝ ਪੁੱਛਣਾ ਪ੍ਰਸ਼ਾਦ ਲੈਣਾ ਕੁਝ ਪ੍ਰਸ਼ਨ ਕਰਨਾ ਕੋਈ ਗੱਲ ਕਰਨੀ ਉਹ ਘੰਟਾ ਕੁ ਹੁੰਦਾ ਸੀ 7:00-8 ਜਾਂ 7:30-8 ਐਟ ਟਾਈਮ ਸੰਗਤ ਨੂੰ ਤੇ ਆਗਰੇ ਤੋਂ ਸੰਗਤ ਆਈ ਉਹਨਾਂ ਮੱਥਾ ਟੇਕਿਆ ਕਹਿਣ ਲੱਗੇ ਮਹਾਰਾਜ ਪ੍ਰਸ਼ਨ ਕਰਨਾ ਉਹ ਟਾਈਮ ਸੰਗਤ ਭੁਗਦੀ ਸੀ 7:30-7 ਦੇ ਕਰੀਬ ਮਹਾਰਾਜ ਕਹਿੰਦੇ ਦੱਸੋ ਕਹਿੰਦੇ ਮਹਾਰਾਜ ਘਰ ਦੇ ਕੰਮ ਕਾਜ ਵੀ ਕਰਦੇ ਆ ਬੰਦਗੀ ਵੀ ਕਰਦੇ ਆ ਗੱਲ ਬੜੀ ਸੁਣਨ ਵਾਲੀ ਜੇ ਤੁਹਾਡੇ ਕਹਿੰਦੇ ਮਹਾਰਾਜ ਘਰ ਦੇ ਕੰਮ ਕਾਜ ਕਰਦੇ ਆ ਕਾਰੋਬਾਰ ਕਰਦੇ ਆ ਨਾ ਦੋ ਗੱਲਾਂ ਕਹੀਆਂ ਆਗਰੇ ਦੀ ਸੰਗਤ ਨੇ ਕਹਿੰਦੇ ਜੀ ਘਰ ਦਾ ਕੰਮ ਕਾਜ ਕਰਦੇ ਆ ਕਾਰੋਬਾਰ ਕਰਦੇ ਆ ਨਿਤਨੇਮ ਵੀ ਹੈਗੇ ਆ ਬੰਦਗੀ ਵੀ ਕਰਦੇ ਪਰ ਘਰ ਦਾ ਕੰਮ ਕਾਜ ਕਰਦੇ ਆ ਕਾਰੋਬਾਰ ਕਰਦੇ ਆ ਬਾਬਾ ਜੀ ਗੁੱਸਾ ਵੀ ਆ ਜਾਂਦਾ ਤੇ ਈਰਖਾ ਵੀ ਆ ਜਾਂਦੀ ਆਖੋ ਸਾਧਨਾ ਗੁੱਸਾ ਵੀ ਆ ਜਾਂਦਾ ਈਰਖਾ ਵੀ ਆ ਜਾਂਦੀ ਸੱਚ ਬੋਲਿਆ ਗ੍ਰਸਤੀਆਂ ਕਾਰੋਬਾਰੀਆਂ ਤੇ ਫਿਰ ਕਿਸੇ ਨਾਲ ਈਰਖਾ ਵੀ ਆ ਜਾਂਦੀ ਇਹਦੇ ਕੋਲ ਸੌਦਾ ਲੈ ਗਿਆ ਗਾ ਗੁੱਸਾ ਵੀ ਆ ਜਾਂਦਾ ਇੰਜ ਹੱਥ ਜੋੜ ਕੇ ਕਹਿੰਦੇ ਕਹਿੰਦੇ ਸਾਡਾ ਪਾਰ ਤਾਰਾ ਹੋ ਜਾਏਗਾ ਆਖੋ ਸਾਧਨਾ ਬੰਦਗੀ ਕਰਦੇ ਆ ਗ੍ਰਸਤੀਆਂ ਕਾਰੋਬਾਰੀਆਂ ਤੇ ਗੁੱਸਾ ਵੀ ਆ ਜਾਂਦਾ ਤੇ ਈਰਖਾ ਵੀ ਆ ਜਾਂਦੀ ਹੈ ਬਸ ਮੈਂ 2 ਮਿੰਟ 'ਚ ਗੱਲ ਕਰਾਂਗਾ ਗੁਰੂ ਅਰਜਨ ਦੇਵ ਨਾ ਹੱਸ ਪਏ ਪਤਾ ਕੀ ਕਹਿੰਦੇ ਮਹਾਰਾਜ ਕਹਿੰਦੇ 4 ਵਿਆਹ ਕਰਾ ਲਓ ਆਖੋ ਸਾਧਨਾ 4 ਵਿਆਹ ਕਰਾ ਲਓ ਉਹ ਕੰਨਾਂ ਨੂੰ ਹੱਥ ਕਹਿੰਦੇ ਮਹਾਰਾਜ ਇੱਕ ਸੰਭਾਲਣਾ ਔਖਾ ਹੈ ਆਖੋ ਸਾਧਨਾ ਆ ਕੀ ਤੁਸੀਂ ਗੱਲ ਦੱਸਿਆ ਵੀ ਗੁੱਸਾ ਆਉਂਦਾ ਈਰਖਾ ਤੇ 4 ਵਿਆਹ ਕਰਾ ਲਓ
महाराज कहते मैं तन का विआह नहीं कह रहा मन दे चार विआह करा लो जकारा दो प्यार मन दे गुरु अर्जन देव कहते मन दे चार विआह करा दो गृहस्थी हो ना कारोबारी हो भगती भी कर दे हो पर गुस्सा सच बोलिया ईरखा भी आ जाती गुस्सा भी आ जाती मारे कहते मन दे बस वो मैं दो मिनट बोल के ना जी चार विआह केड़े ते फिर आप समाप्ति करनी एक बारी कहो प्यार ना तिस गुर को सबास है जिन हर सोची पाई तिस को सबास इस गुर धन गुरु अर्जन देव जी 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 धन अर्जन देव जी धन गुरु अर्जन देव जी वाह महाराज कहंदे जेड़ा तुहानू अपने तो नीवा नजर आवे बड़ी गल सुननी जरा दो मिनट कई साढ़े तो नीवे होंगे ने माया च मकाना च कारा च गुणा च महाराज कहते अपने तो नीवे नू कदी टिक्चर नहीं करते हाय हाय इत्थे लफ़ज़ लिखे है जी ये पहला विआह करा लो मन दा वो लफ़ज़ सुनियो केड़ी वोटी लियाओ वोटी का की ना जिंद विह करा करना महाराज के बचन करना करना बिरती अपने तो नीवे टिक्चर नहीं करनी ओदा स्वाद नहीं लेना ओदे करना करनी है दया आखो साधु मन च रखो मैं करना नाल विआह कराया मैनू जिंदगी जेड़ा कोई अपने तो नीवा छोटा मिलिया उत्थे टिक्चर ते स्वाद नहीं लेना वो जड़ी करना नाल विआह कराया ना वो करना रखनी उत्थे उन्हों कुछ देना है आपको साथ धन गुरु अर्जन देव जी धन गुरु अर्जन देव जी धन गुरु अर्जन देव जी महाराज आगरे की संगत नूं कहिंदे ने इक हुंदे साडे बराबर दे बराबर दे ओह भी कीर्तन करदा ओह भी करदा ओह भी मनियारी आ लै ओह भी बराबर दे लागे जा महाराज कहिंदे जिथे बराबर दा मिले उथे कई बारी ईरखा जन्म ले लेंदी आखो सच उस वेले किहदे नाल विआह कराना दूजा विआह किहड़ा ओनू तवारी खालसा श्री गुरु प्रताप सूरज ग्रंथ दे ते भाई वीर सिंह जी अष्ट गुरु चमत्कार जिहड़ी भाई वीर सिंह जी दी ਉਹਦੇ ਚ ਲਿਖਿਆ ਹੈ ਦੂਜੀ ਵੋਟੀ ਦਾ ਕੀ ਨਾਂ ਰੱਖਣਾ ਮੈਤਰੀ ਮੈਤਰੀ ਦਾ ਅਰਥ ਮਿੱਤਰਤਾ ਆਖੋ ਸਾਧਾ ਬਰਬਰ ਵਾਲੇ ਨਾਲ ਈਰਖਾ ਨਹੀਂ ਰੱਖਣੀ ਮੈਤਰੀ ਮਿੱਤਰਤਾ ਉਹ ਕਈ ਵਾਰੀ ਮੈਂ ਤੁਹਾਨੂੰ ਆਪਣੀ ਗੱਲ ਸੁਣਾਉਂਦਾ
ਗੱਲ ਬੜੀ ਲੰਬੀ ਨਹੀਂ ਕਰਨੀ। ਮੈਨੂੰ ਇੱਕ ਪੰਕਤੀ ਕਢਾਈ ਸੀ ਪ੍ਰਭ ਜੀ ਤੂੰ ਮੇਰੇ ਪ੍ਰਾਣ ਅਧਾਰੇ, ਜਦੋਂ ਮੈਂ ਕੀਰਤਨ ਸਿੱਖਣ ਢਾਈ ਮਹੀਨੇ ਸਾਈਕਲ ਤੇ ਮੈਂ ਜਾਂਦਾ ਢਾਈ ਮਹੀਨੇ ਇੱਕੋ ਪੰਕਤੀ ਸਥਾਈ ਮਨਿਆਰੀ ਦੀ ਹੱਟੀ ਤੋਂ ਮੈਂ ਆਉਣਾ 8 ਵਜੇ ਮਾਤਾ ਨੇ ਮੈਨੂੰ ਰੋਟੀ ਖਵਾਉਣੀ 8:30 ਸਾਈਕਲ ਤੇ ਜਾਣਾ 2.5-3 ਮੀਲ ਜਾਣਾ ਫਿਰ ਘਰ 10-10:30 ਆਉਣਾ ਤੇ 2.5 ਮਹੀਨੇ ਪਹਿਲਾਂ 5 ਸਰਗਮਾਂ ਕਰਕੇ ਇੱਕੋ ਪੰਕਤੀ। ਮੈਂ ਉਹਨਾਂ ਕਿਹਾ ਜੀ ਅਗਲੀ ਕਰਾਓ ਹੁਣ ਅੰਤਰਾ ਕਰਾ ਦਿਓ ਨਮਸਕਾਰ ਡੰਡੋਤ ਵੰਦਨਾ, ਕਹਿੰਦੇ ਨਹੀਂ ਅਜੇ ਇੱਕੋ ਹੀ ਵਜਾਈ। ਉਦੋਂ ਫਿਰ ਮੈਂ ਅਰਦਾਸ ਕੀਤੀ ਮੈਂ ਕਿਹਾ ਮਹਾਰਾਜ ਸੱਚੇ ਪਾਤਸ਼ਾਹ ਜਿਵੇਂ ਸਿਖਾਉਣ ਵਾਲਾ ਉਸਤਾਦ ਕਹਿੰਦਾ 7 ਵਜੇ ਮੈਂ ਕਿਹਾ ਜਿੱਦਣ ਵਾਜਾ ਆ ਗਿਆ ਨਾ ਮਹਾਰਾਜ ਫਿਰ ਐਡਾ ਟਾਈਟ ਕੰਮ ਨਹੀਂ ਰੱਖਣਾ 2.5 ਮਹੀਨੇ ਚ ਇੱਕ ਪੰਕਤੀ, ਲੰਗਰ ਖੁੱਲ੍ਹਾ ਹੀ ਲਾਉਣਾ ਆਖੋ 7 ਵਜੇ ਖੁੱਲ੍ਹਾ ਹੀ ਲੰਗਰ ਰੱਖਣਾ ਕੰਮ ਭੀੜਾ ਨਹੀਂ ਰੱਖਣਾ। ਫਿਰ ਜਦੋਂ ਕਿਰਪਾ ਹੋ ਗਈ ਇਹ ਹਾਰਮੋਨੀਅਮ ਸਾਰਾ ਕੀਰਤਨ ਫਿਰ 17 ਜਗ੍ਹਾ ਵਾਜਾ ਸ਼ੁਰੂ ਕਰਤਾ ਸਿਖਾਉਣਾ ਇੱਥੇ ਅੰਮ੍ਰਿਤਸਰ। ਚਲੋ ਮੈਂ ਗੱਲ ਛੋਟੀ ਕਰਾਂ, ਅਸੀਂ 5 ਸਰਗਮਾਂ ਹਫ਼ਤੇ 'ਚ ਕਰਾ ਕੇ ਸਿੱਧਾ 4 ਸੁਰਾਂ ਦਾ ਸ਼ਬਦ ਰਾਮ ਤੇ ਇੱਕ ਨਾਮ ਮੰਗੋ ਸਿਰਫ 4 ਸੁਰਾਂ। ਉਹ ਬੱਚੇ ਨੇ ਜੀ 2-3 ਦਿਨ ਚ ਕਰ ਲੈਣਾ ਨਾਲ ਹੀ ਅਗਲਾ ਸ਼ਬਦ ਕਰਾ ਦੇਣਾ, ਸੁਰਾਂ ਉਹ ਹੀ ਨੇ, ਉਹਨੂੰ ਹੋਗਾ ਵੀ ਮੇਰਾ ਦੂਜਾ ਸ਼ਬਦ ਲਾਗ ਰਹੋ ਮੇਰਾ ਜੀ ਅਵ ਲਾਗ 3-4 ਦਿਨ ਚ ਇਹ ਸ਼ਬਦ ਹੋਣਾ ਨਾਲ ਹੀ ਤੀਜਾ ਸ਼ਬਦ ਹਿਰਦੇ ਬਸੋ ਗੋਪਾਲ ਮੋਰੇ ਹਿਰਦੇ ਹੁਣ ਨੋਟ ਕਰਿਓ ਜੀ 8-9 ਦਿਨਾਂ ਚ 3 ਸ਼ਬਦ ਹੋ ਗਏ, ਪਹਿਲੇ 5 ਦਿਨਾਂ ਚ ਸਰਗਮਾਂ 5, ਹੁਣ ਮਾੜੀ ਜੀ ਟਿਊਨ ਸੁਰਾਂ ਵਧਾ ਦੇਣੀ ਹੈ ਸੁਰਾਂ ਰਾਮਈਆ ਪਹਿਲੇ 3 ਸ਼ਬਦ ਟਿਊਨ ਇੱਕੋ ਹੀ ਹੁਣ ਚੌਥੇ ਦਿਨ ਲੋਕ ਸੁਰਾਂ ਵਧਾ ਦਿੱਤੀਆਂ ਹੁਣ ਚੌਥੇ ਵੇਲੇ 5ਵਾਂ ਸ਼ਬਦ ਫਿਰ ਰੇ ਮਨ ਮੇਰੇ ਸਦਾ ਇਸੇ ਟਿਊਨ ਤੇ 6ਵਾਂ ਸ਼ਬਦ ਟਿਊਨਾਂ 2 ਸ਼ਬਦ 6। ਉਹ ਬੱਚੇ ਨੇ ਤਾਏ ਨੂੰ ਮਾਮੇ ਨੂੰ ਫੁੱਫੜ ਨੂੰ ਭੂਆ ਨੂੰ ਚਾਚੀ ਨੂੰ ਮੰਮੀ ਨੂੰ ਪੂਰਾ ਰੌਲਾ ਪਾਉਣਾ ਮੈਨੂੰ 6 ਸ਼ਬਦ ਆ ਗਏ ਆਖੋ 7 ਨਹਾਵ ਅੰਦਰ ਪਲ ਵੱਜਣ 15-20 ਦਿਨਾਂ ਸਰਗਮਾਂ ਵੀ ਸ਼ਬਦ ਵੀ ਮੈਂ ਸਮਾਪਤੀ ਕਰਾਂ। ਇੰਜ ਮੈਂ ਵਾਜਾ ਫੜਿਆ ਤੇ ਇੱਕ ਨਾ 15-20 ਲਾਈਨ ਲੱਗੀ ਹਰ ਕਦੀ ਕਾਪੀ ਲੱਗੀ ਹੁੰਦੀ ਨਾਲ 5-7 ਵਾਜੇ ਵੱਖਰੇ ਰੱਖੇ ਹੁੰਦੇ ਜੀ ਕੋਈ ਰਿਹਰਸਲ ਕਰ ਰਿਹਾ ਇੱਧਰੋਂ ਆਪਣਾ ਅਗਲਾ ਸਬਕ ਲੈ ਰਿਹਾ ਪਿਛਲਾ ਸੁਣਾ ਰਿਹਾ। ਇੱਕ ਬੱਚੀ ਆ ਗਈ ਮੇਰੇ ਕੋਲ ਮੈਨੂੰ ਕਹਿੰਦੀ ਵੀਰ ਜੀ ਮੈਨੂੰ ਉਹ ਟਿਊਨ ਕਰਾ ਦਿਓ ਹਮ ਰੁਲਤੇ ਫਿਰਤੇ ਕੋਈ ਬਾਤ ਨਾ। ਇਹ ਬੜੀ ਔਖੀ ਟਿਊਨ ਸੀ ਜਿਹਨੂੰ 20-25 ਸ਼ਬਦ ਆ ਜਾਣ ਉਹਨੂੰ ਹੁੰਦੀ ਸੀ, ਉਹ ਬੱਚੀ ਟ੍ਰੇਨਡ ਸੀ। ਮੈਨੂੰ ਕਹਿੰਦੀ ਇਹ ਕਰਾਓ ਇਹ ਭਾਈ ਪ੍ਰੇਮ ਸਿੰਘ ਦੀ ਟਿਊਨ ਸੀ ਜਿਹੜੇ ਚੋਲਾ ਬਦਲ ਗਏ ਸਭ ਲੈ ਬੜੀ ਔਖੀ ਸੀ ਥੱਲੋਂ ਤਾਂ ਜਾਂਦੀ ਸੀ ਉੱਤੋਂ ਥੱਲੇ ਆ ਗਈ। ਉਹ ਬੱਚੀ ਨੇ ਮੈਨੂੰ ਕਿਹਾ ਮੈਨੂੰ ਇਹ ਟਿਊਨ ਕਰਾ ਦਿਓ ਹਮ ਰੁਲਤੇ ਫਿਰਤੇ। ਮੇਰੇ ਕੋਲ 17-18 ਬੱਚੇ ਬੈਠੇ ਸੀ ਤੇ ਇੱਕ ਹੋਰ ਕੁੜੀ ਕੋਲ ਖੜੀ ਸੀ ਤੇ ਉਹਨੂੰ ਮੈਂ ਆਵਾਜ਼ ਮਾਰੀ ਮੈਂ ਕਿਹਾ ਬੇਟਾ ਤੈਨੂੰ ਇਹ ਟਿਊਨ ਆਉਂਦੀ ਹੈ ਭਾਈ ਪ੍ਰੇਮ ਸਿੰਘ ਜੀ ਵਾਲੀ ਹਮ ਰੁਲਤੇ ਫਿਰਤੇ ਕੋਈ ਬਾਤ ਨਾ? ਕਹਿੰਦੀ ਆਉਂਦੀ ਹੈ। ਮੈਂ ਕਿਹਾ ਆਵਾਜ਼ਾਂ ਲੈ ਲੈ ਤੇ ਇਹਨੂੰ ਸਿਖਾ ਦੇ ਆਵਾਜ਼ਾਂ ਲੈ ਲੈ ਤੇ ਕੁੜੀ ਨੂੰ ਨੁੱਕਰ 'ਚ ਲੈ ਜਾ ਤੇ ਸਿਖਾ ਦੇ ਜਿਹਨੂੰ ਮੈਂ ਕਿਹਾ ਨਾ ਸਿਖਾ ਦੇ। ਕਹਿੰਦੀ ਮੈਂ ਨਹੀਂ ਸਿਖਾਉਣੀ ਆਖੋ ਸਾਥ ਨਾਲ ਹੁਣ ਇਹ ਦੂਜਾ ਜੇ ਬਰਾਬਰ ਨਾਲ ਈਰਖਾ ਗੱਜ ਕੇ ਆਖੋ ਸਾਥ
ਮੈਨੂੰ ਕਹਿੰਦੀ ਮੈਂ ਨਹੀਂ ਸਿਖਾਣੀ, ਮੈਂ ਹੱਕਾ ਪੱਕਾ ਜਿਹਾ ਹੋ ਗਿਆ। ਮੈਂ ਕਿਹਾ ਕਿਉਂ ਨਹੀਂ ਸਿਖਾਉਣੀ? ਕਹਿੰਦੀ ਤੁਹਾਨੂੰ ਨਹੀਂ ਪਤਾ। ਮੈਂ ਕਹਿੰਦੀ ਮੈਨੂੰ ਨਹੀਂ ਪਤਾ ਵੀ ਇੱਕ ਦੂਜੇ ਨੂੰ ਗੁਣ ਵੰਡਣੇ ਚਾਹੀਦੇ, ਤੂੰ ਕਿਉਂ ਨਹੀਂ ਸਿਖਾਉਣੀ? ਕਹਿੰਦੀ ਵੀਰ ਜੀ ਇਹਨੂੰ ਮੈਂ ਤਾਂ ਨਹੀਂ ਸਿਖਾਉਣੀ, ਇਹਦਾ ਤਾਂ ਮੇਰਾ ਸਕੂਲ ਵੀ ਇੱਕੋ ਹੀ ਹੈ ਅਤੇ ਕਲਾਸ ਵੀ ਇੱਕੋ ਹੀ ਹੈ, ਜੇ ਇਹਨੂੰ ਮੈਂ ਟਿਊਨ ਸਿਖਾਤੀ ਤਾਂ ਮੇਰੀ ਕਲਾਸ ਵਿੱਚ ਓਨੀ ਬੁੱਕਤ ਨਹੀਂ ਰਹਿਣੀ ਜਿੰਨੀ ਪਹਿਲੇ ਆਖੋ ਸਾਧਨ। ਇਹ ਸਮਝਦੇ ਹੋ ਨਾ? ਹੁਣ ਮਹਾਰਾਜ ਕਹਿੰਦੇ ਬਰਾਬਰ ਵਾਲੇ ਨਾਲ ਈਰਖਾ ਆਵੇ ਦੂਜਾ ਵਿਆਹ ਕਰਾ ਲਓ ਮੈਤਰੀ। ਮੈਂ ਵਿਆਹ ਕਰਾਇਆ ਮੈਤਰੀ ਨਾਲ, ਮੈਤਰੀ ਕੀ? ਬਰਾਬਰ ਵਾਲੇ ਨਾਲ ਮਿੱਤਰਤਾ। ਕਹਿ ਦਿਓ ਗੱਜ ਕੇ ਸਤਨਾਮ। ਹੁਣ ਤੁਸੀਂ ਧਿਆਨ ਰੱਖਿਓ। ਹਾਂਜੀ ਤਿਸ ਗੁਰ ਕੋ ਆਸ ਹੈ ਇਨ ਹਰ ਸੋਤੀ ਪਾਈ, ਤਿਸ ਗੁਰ ਕੋ ਸਾਸ ਹੈ ਇਨ ਹਰ ਸੋਤੀ ਪਾਈ। ਇੱਕ ਹੁੰਦੇ ਜ਼ਿੰਦਗੀ ਚ ਤੁਹਾਡੇ ਤੋਂ ਉੱਚੇ, ਤੁਹਾਡੇ ਤੋਂ ਵੱਡੇ ਮਿਲਦੇ ਤੁਹਾਨੂੰ, ਇਹ ਬੜੀ ਗੱਲ ਨੋਟ ਕਰਨ ਵਾਲੀ। ਜਿਹੜੇ ਤੁਹਾਡੇ ਤੋਂ ਉੱਚੇ ਹੋਣ ਵੱਡੇ ਹੋਣ, ਮਹਾਰਾਜ ਕਹਿੰਦੇ ਉਦੋਂ ਤੀਜੀ ਵੋਟੀ ਮਨ ਦੀ, ਹੁਣ ਪਹਿਲੀ ਨਾ ਭੁੱਲਿਓ ਕਰਨਾ, ਦੂਜੀ ਮੈਤਰੀ, ਤੀਸਰੇ ਦਾ ਨਾਂ ਦੱਸਿਆ ਮੁਦਤਾ। ਮੁਦਤਾ ਕਿ ਆਪਣੇ ਤੋਂ ਵੱਡੇ ਨੂੰ ਵੇਖ ਕੇ ਸ਼ੁਕਰਾਨਾ ਕਰਨਾ ਤੇ ਖੁਸ਼ ਹੋਣਾ। ਅੱਜ ਮੈਨੂੰ ਹੋਰ ਗੁਣਾਂ ਵਾਲੇ ਦੇ ਦਰਸ਼ਨ ਹੋਏ ਨੇ। ਆਖੋ ਸਤਨਾਮ। ਆ ਨਹੀਂ ਲਿਆਉਣਾ ਇਹ ਅੱਗੇ ਕਿਉਂ? ਆਪਣੇ ਤੋਂ ਅੱਗੇ ਵਾਲੇ ਨਾਲ ਮੁਦਤਾ, ਸ਼ੁਕਰਾਨਾ, ਖੁਸ਼ੀ ਦੇਖ ਕੇ ਖੁਸ਼ੀ। ਹੁਣ ਇਹਦੇ ਤੇ ਮੈਂ ਘੱਟ ਤੋਂ ਘੱਟ 20 ਮਿੰਟ ਲਾਵਾਂ, ਗੱਲ ਦਾ ਨਿਚੋੜ ਫਿਰ ਨਿਕਲਦਾ, ਪਰ ਹੁਣ ਸਮਾਂ ਨਹੀਂ। ਕਿਰਪਾ ਕਰਿਓ, ਅੱਜ ਮੈਂ ਇੱਕ ਕਿਰਿਆ ਤੋਂ ਆਇਆ, ਅੱਜ ਕਿਰਿਆ ਸੀ ਰਣਜੀਤ ਐਵਨਿਊ ਤੁਹਾਡੇ 12 ਤੋਂ ਗਿਆ ਤੇ ਮੈਂ ਕਿਰਿਆ ਉੱਥੇ 8-9 ਸਿੰਘ ਸਾਹਿਬਾਂ ਦੇ ਦਰਸ਼ਨ ਹੋ ਗਏ। ਆਪਾਂ 8-9 ਤਖਤਾਂ ਦੇ ਵੀ, ਗੁਰੂ ਰਾਮਦਾਸ ਦੇ ਵੀ, ਤੇ ਉਸ ਕਿਰਿਆ ਤੇ 9-10 ਮਹਾਂਪੁਰਸ਼ ਸੰਪਰਦਾਵਾਂ ਦੇ, ਉਹਨਾਂ ਦੇ ਵੀ ਦਰਸ਼ਨ। ਹੁਣ ਇਹਨੂੰ ਕੀ ਕਹਾਂਗੇ? ਸਾਰੇ ਸਾਡੇ ਤੋਂ ਉੱਚੀਆਂ ਬਖਸ਼ੀਆਂ ਰੂਹਾਂ, ਇਹੋ ਜਿਹੇ ਵੇਲੇ ਮਾਣ ਦੇਣਾ ਉਹਨਾਂ ਨੂੰ, ਵਡਿਆਈ ਸਿੱਖੀਏ, ਆਪਣੇ ਆਪ ਨੂੰ ਸ਼ੁਕਰਾਨਾ ਕਰਨਾ। ਇੱਕ ਸਿੰਘ ਸਾਹਿਬ ਨੂੰ ਮਿਲਣਾ ਹੋਵੇ, ਕਈ ਵਾਰੀ ਮਿਲਦੇ ਨਹੀਂ ਗਏ ਨੇ, ਕਈ ਵਾਰੀ ਡਿਊਟੀ ਤੇ ਹੈ, ਕਈ ਵਾਰੀ ਆਰਾਮ 'ਚ ਹੈ। ਇੱਕ ਮਹਾਂਪੁਰਸ਼ ਨੂੰ ਮਿਲਣਾ ਹੋਵੇ, ਮੈਂ ਕਿਹਾ ਅੱਜ ਕਿਰਿਆ ਤੇ ਨਹੀਂ ਆਏ ਮੇਰੇ ਵੱਡੇ ਭਾਗ, ਅੱਜ ਕਿੰਨੀਆਂ ਰੂਹਾਂ ਉੱਚੀਆਂ ਦੇ ਦਰਸ਼ਨ ਹੋ ਗਏ। ਆਖੋ ਸਾਧਨਾ। ਇਹ ਤੀਜਾ ਸੁਭਾਅ ਮਹਾਰਾਜ ਕਹਿੰਦੇ ਮਨ ਦਾ ਰੱਖੋ, ਮੁਦਤਾ ਨਾਲ ਵਿਆਹ ਕਰਾਓ, ਆਪਣੇ ਤੋਂ ਵੱਡੇ ਮਿਲਣ ਤੇ ਸ਼ੁਕਰਾਨਾ ਕਰੋ। ਆਖੋ ਸਾਧਨਾ। ਤੇ ਚੌਥਾ ਇਹ ਵੀ ਬੜਾ ਸੋਹਣਾ ਨਾਲ ਆ ਜੀ, ਮਹਾਰਾਜ ਕਹਿੰਦੇ ਇਹ ਮੇਰੇ ਨਾਲ ਵੀ ਬੀਤੀ ਹੈ ਜਿਹੜੀ ਚੌਥੀ ਹੈ। ਕਈਆਂ ਦਾ ਤੁਸੀਂ ਭਲਾ ਕੀਤਾ ਹੁੰਦਾ ਪਰ ਉਹ ਤਾਂ ਵੀ ਤੁਹਾਡੇ ਦੁਸ਼ਮਣ ਬਣ ਜਾਂਦੇ। ਗੁਰੂ ਅਰਜਨ ਦੇਵ ਦੇ ਬਚਨ ਨੇ, ਕਈਆਂ ਦਾ ਤੁਸੀਂ ਭਲਾ ਕੀਤਾ ਹੁੰਦਾ, ਔਖੇ ਵੇਲੇ ਨੂੰ 1 ਲੱਖ ਦਿੱਤਾ ਹੁੰਦਾ, 2 ਲੱਖ ਦਿੱਤਾ ਹੁੰਦਾ, ਜਾਂ ਕੋਈ ਉਹਦੀ ਮਦਦ ਕੀਤੀ ਹੁੰਦੀ, ਪਰ ਉਹਨਾਂ ਦੇ ਅੰਦਰ ਇੰਨਾ ਕਲਯੁਗ ਆਉਂਦਾ ਵੀ ਤੁਹਾਡੇ ਨਾਲ ਦੁਸ਼ਮਣੀ ਪੈਦਾ ਕਰ, ਇਹਨਾਂ ਨਾਲ ਕਿਵੇਂ ਵਰਤਣਾ? ਕਿ ਮਹਾਰਾਜ ਨੇ ਚੌਥਾ ਵਿਆਹ ਦੱਸ ਕੇ ਨਾ, ਤੇ ਫਿਰ ਆਪਾਂ ਸਮਾਪਤੀ ਹੈ। ਤਿਸ ਗੁਰ ਕੋ ਸਾਸ ਹੈ ਜਿਨ ਹਰ ਸੋਤੀ ਪਾਈ, ਤਿਸ ਗੁਰ ਕੋ ਸ
धन गुरु अर्जन देव जी धन गुरु अर्जन चौथा भुलो ना जी पहली करना चार व्याह करा लो महाराज कहते पहला करना ना अपने तो नीवो तो करना दूजा मैत्री बराबर वाले ना मैत्री वरतो तीजा अपने तो गुणा ने दर्शन होन ते मुदता शुकराना ते चौथा उन्होंने लिखा जी उपीख्या उड़े ना उपीख्या चौथा व्याह करा लो पीखिया वो की जिदा तुसी भला कीता मां बड़ी है ओदी मत इन्नी हो गई कि तुहाडा दुश्मन बन गया जां तुहाडे नाल वैर विरोध रखदा एहो जे बंदे नाल किवें वरतो महाराज कहंदे उपीखिया दा अर्थ है ओपरापन ਇਹੋ ਜਿਹੇ ਬੰਦੇ ਨਾਲ ਨਾ ਵੈਰ ਰੱਖੋ ਨਾ ਵਿਰੋਧ ਰੱਖੋ ਨਾ ਮਿੱਤਰਤਾ ਰੱਖੋ ਜੇ ਉਹ ਤੁਹਾਡਾ ਭਲਾ ਕੀਤਾ ਵੀ ਤਾਂ ਵੀ ਦੁਸ਼ਮਣੀ ਕਰ ਰਿਹਾ ਉਪੀਖਿਆ ਓਪਰਾਪਨ ਕੀ ਇਹ ਫਿਰ ਮਹਾਰਾਜ ਵੇਰਵਾ ਦਿੱਤਾ ਤੁਸੀਂ ਹੁਣ ਮੰਨ ਲਓ ਬਾਜ਼ਾਰ 'ਚ ਜਾ ਰਹੇ ਹੋ ਬੜੀ ਗੱਲ ਨੋਟ ਕਰਿਓ ਨਾਲ ਹੀ ਸਮਾਪਤੀ ਅਤੇ ਜਦੋਂ ਬਾਜ਼ਾਰ 'ਚ ਜਾ ਰਹੇ ਹੋ ਨਾ ਕਿੰਨੇ ਓਪਰੇ ਬੰਦੇ ਤੁਹਾਡੇ ਆਸੇ ਪਾਸਿਓਂ ਲੰਘਦੇ ਆ ਦੱਸੋ ਤੁਹਾਡੇ ਵਾਕਫ ਨਹੀਂ ਉਹਨਾਂ ਬਾਰੇ ਸੋਚਦੇ ਹੋ ਕੋਈ ਉਹਨਾਂ ਬਾਰੇ ਕੋਈ ਰੱਖਦੇ ਹੋ ਈਰਖਾ ਕੋਈ ਵਿਚਾਰ ਮਹਾਰਾਜ ਕਹਿੰਦੇ ਬਸ ਇਸ ਤਰ੍ਹਾਂ ਉਪੀਖਿਆ ਓਪਰਾਪਨ ਜਿਵੇਂ ਕਈ ਤੁਹਾਡੇ ਵਾਕਫ ਹੀ ਨਹੀਂ ਬਾਜ਼ਾਰ ਚੋਂ ਲੰਘ ਰਹੇ ਹੋ ਤੇ ਕਿਤਨੇ ਜਿਹੜੇ ਹੋਰ ਦੁਨੀਆਂ ਵੀ ਲੰਘ ਰਹੀ ਹੈ ਇਸ ਤਰ੍ਹਾਂ ਹੀ ਸਮਝੋ ਜਿਵੇਂ ਹੋਰ ਦੁਨੀਆਂ ਲੰਘ ਰਹੀ ਹੈ ਉਹਦੇ ਨਾਲ ਇੰਜ ਓਪਰੇਪਨ ਦੇ ਨਾਲ ਜ਼ਿੰਦਗੀ ਕੱਟ ਲਓ ਤਾਂ ਕਿ ਸਾਡਾ ਵੈਰ ਵਿਰੋਧ ਵੀ ਨਾ ਆਵੇ ਅੰਦਰ ਕਲਪਨਾ ਵੀ ਨਾ ਆਵੇ ਇਹ ਚੌਥੇ ਬੰਦਿਆਂ ਨਾਲ ਉਪੀਖਿਆ ਵਿਆਹ ਉਪਰਾਪਨ ਆਖੋ ਸਕਦਾ ਵੀ ਸਾਡਾ ਇਹਨਾਂ ਨਾਲ ਕੋਈ ਵਾਸਤਾ ਹੀ ਨਹੀਂ ਸੀ ਵਾਹਿਗੁਰੂ ਦੀ ਕੁਦਰਤ 'ਚ ਆਏ ਨੇ ਆਪੇ ਕੁਦਰਤ ਚਲੇ ਜਾਣਗੇ ਉਹ ਜਾਣੇ ਇਹ ਗੁਰੂ ਅਰਜਨ ਦੇਵ ਜੀ ਨੇ ਜਦੋਂ ਆਗਰੇ ਦੀ ਸੰਗਤ ਨੂੰ ਇਹ ਝੋਲੀ ਭਰੀ ਅਤੇ ਸੱਚੇ ਪਾਤਸ਼ਾਹ ਨਾਲ ਉਹਨਾਂ ਦੇ ਚਰਨਾਂ 'ਚੋਂ ਧੰਨ ਧੰਨ ਕਹਿਣ ਮਹਾਰਾਜ ਤੁਹਾਨੂੰ ਤੁਸੀਂ ਜਿਹੜੀ ਐਡੀ ਕਿਰਪਾ ਕੀਤੀ ਹੈ ਅਤੇ ਸੰਗਤ ਜੀ ਇਹ ਸੈਡ ਵਾਜੇ 'ਤੇ ਬੈਠਾ ਬੱਚਾ ਅਸੀਸ ਦੇਣਾ ਬਹੁਤ ਖੁਸ਼ੀ ਘੱਟ ਤੋਂ ਘੱਟ 20-25 ਜਥੇ ਅੰਮ੍ਰਿਤਸਰ ਦੀਆਂ ਬੀਬੀਆਂ ਦੇ ਉਹ ਸਾਰਿਆਂ ਇਲਾਕਿਆਂ 'ਚ ਜਾ ਕੇ ਸਮਾਗਮ ਕਰਨੇ ਅੱਜ ਖੀਰਲਾ ਲੜੀ ਦਾ ਪ੍ਰੋਗਰਾਮ ਇੱਥੇ ਅੱਜ ਸਾਰੀਆਂ ਮਾਤਾਵਾਂ ਨੇ ਜਦੋਂ ਚਰਨ ਪਾਏ ਇੱਥੇ 2:30 ਵਜੇ ਅਤੇ 4:30 ਤੱਕ ਪਾਠ ਸੁਮਨੀ ਸਾਹਿਬ ਸਾਰੇ ਹੋਏ ਮੈਨੂੰ ਬੜੀ ਖੁਸ਼ੀ ਹੋਈ ਕਿੰਨੀਆਂ ਮਾਤਾਵਾਂ ਭੈਣਾਂ ਉਹਨਾਂ ਦੇ ਚਰਨ ਪੈ ਗਏ ਇੱਥੇ ਤੁਹਾਨੂੰ ਸਾਰੀ ਸੰਗਤ ਨੂੰ ਭਾਈ ਤੇਜਪਾਲ ਸਿੰਘ ਜੀ ਵੱਲੋਂ ਜੀ ਆਇਆਂ ਨੂੰ ਦੂਜਾ ਅੱਜ ਦੇ ਪ੍ਰੋਗਰਾਮ ਦਾ ਸਾਰਾ ਜਿਹੜਾ ਪ੍ਰਬੰਧ ਹੈ ਉਹ ਸਲਵਿੰਦਰ ਸਿੰਘ ਜੀ ਜਿਹੜੇ ਸਰਕਾਰੀ ਨੌਕਰੀ ਪੁਲਿਸ ਦੇ ਮਹਿਕਮੇ 'ਚ ਪਰ ਗੁਰੂ ਘਰ ਨਾਲ ਅਥਾਹ ਪਿਆਰ ਹੈ ਵੋਟੀ ਦਾ ਵੀ ਬੱਚਿਆਂ ਦਾ ਵੀ ਅਤੇ ਬੱਚਾ ਉਹਨਾਂ ਦਾ ਕਨੇਡਾ ਜਾ ਰਿਹਾ ਅਤੇ ਅੱਜ ਦਾ ਪ੍ਰੋਗਰਾਮ ਉਹਨਾਂ ਨੇ ਵੀ ਸਾਰਾ ਪ੍ਰਬੰਧ ਆਪਣੀ ਝੋਲੀ 'ਚ ਪਵਾਇਆ ਬੱਚੇ ਦੀ ਅਰਦਾਸ ਕਰਨ ਲਈ ਸੱਚੇ ਪਾਤਸ਼ਾਹ ਕਨੇਡਾ ਵਿੱਚ ਅੰਗ ਸੰਗ ਰਹਿਣਾ ਮੇਰਾ ਭਰਿਆ ਹੱਥ ਰੱਖਣਾ ਅਤੇ ਜਿਹੜਾ 4:15 ਵਜੇ ਪ੍ਰਸ਼ਾਦ ਵੰਡਿਆ ਗਿਆ ਘੁੰਗੜੀਆਂ ਅਤੇ ਕੜਾ ਉਹ ਰਾਣਾ ਵੀਰ ਜੀ ਦੇ ਪਰਿਵਾਰ ਵੱਲੋਂ ਬਈ ਜਨਮ ਦਿਨ ਅਤੇ ਹੋਰ ਜਿਹੜੀ ਲੰਗਰਾਂ ਦੀ ਕੋਈ ਸੇਵਾ ਉਹ ਕਨੇਡਾ ਦੇ ਪਰਿਵਾਰ ਵੱਲੋਂ ਹੈ ਜਗਜੀਤ ਸਿੰਘ ਜੀ ਉਹਨਾਂ ਨੇ ਹਾਜ਼ਰੀਆਂ ਬਾਕੀ ਜਿਹੜੇ ਬਟਾਲੇ ਦੇ ਕੋਲ ਭਲਾਈ ਕੇਂਦਰ ਸਰਵਾਲੀ ਉੱਥੇ ਪਿਛਲੀ ਵਾਰੀ ਕਾਫੀ ਸੰਗਤ ਨੇ ਪਿਆਰ ਬਖਸ਼ਿਆ ਵਾਜਿਆਂ ਤਬਲਿਆਂ ਦੀ ਸੇਵਾ ਦੀ ਬੇਨਤੀ ਕੀਤੀ ਸੀ ਅਤੇ ਕਿਉਂਕਿ ਉੱਥੇ 150 ਬੱਚਾ ਸਿੱਖ ਰਿਹਾ ਜੀ ਉਹ ਫਿਰ ਗਿਣਤੀ ਬਹੁਤ ਬੱਚਿਆਂ ਬਹੁਤ ਉਤਸ਼ਾਹ ਉਹਨਾਂ ਪਿੰਡਾਂ ਵਿੱਚ ਇਹ ਸਰਵਾਲੀ ਬਿਜਲੀਵਾਲ ਦਾਲਮ ਬਟਾਲੇ ਦੇ ਕੋਲ ਸਾਡੇ ਮਾਤਾ ਸੁਲੱਖਣੀ ਦਾ ਪੇਕਾ ਘਰ ਆਖੋ ਸਤਨਾਮ ਅਤੇ ਜਿਹੜੇ ਕਰ ਰਹੇ ਨੇ ਸੇਵਾ ਉਹਨਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਕਰ ਲਈ ਉਹਨਾਂ ਦਾ ਵੀ ਧੰਨਵਾਦ ਸਟੇਜ ਵੱਲੋਂ ਮਹਾਰਾਜ ਤੁਹਾਨੂੰ ਇਸੇ ਤਰ੍ਹਾਂ ਚੜ੍ਹਦੀ ਕਲਾ ਬਖਸ਼ਣ ਤੁਸੀਂ ਇਹਨੂੰ ਦੂਜਾ ਰੂਪ ਨਾ ਸਮਝਿਓ ਸਿਰਫ ਥੋੜ੍ਹਾ ਇਸ਼ਾਰਾ ਹੀ ਦੇਣਾ ਹੁੰਦਾ ਬਸ ਕਈਆਂ ਕੋਲ ਬੜਾ ਕਿਰਪਾ ਹੁੰਦੀ ਹੈ ਅਤੇ ਹੁਣ ਮੈਂ ਤੁਹਾਨੂੰ ਇਹ ਦੱਸ ਦਿਆਂ ਵੀ 16 ਜੁਲਾਈ ਹੈ ਨਾ ਭਾਈ ਤਾਰੂ ਸਿੰਘ ਜੀ
ਅੱਖੀ ਦਿਹਾੜਾ 16 ਜੁਲਾਈ ਨੂੰ ਦਿਹਾੜਾ ਆ ਰਿਹਾ ਭਾਈ ਤਾਰੂ ਸਿੰਘ ਜੀ ਦਾ ਸ਼ਹੀਦੀ ਦਿਹਾੜਾ। ਉਹਨਾਂ ਦੇ ਜਿਹੜੀ ਅਸਥਾਨ ਦੀ ਸੇਵਾ ਤੁਹਾਡੀ ਝੋਲੀ ਚ ਪਈ ਹੋਈ ਆਖੋ ਸਤਨਾਮ ਪੂਲਾ ਸਾਹਿਬ ਭਾਈ ਤਾਰੂ ਸਿੰਘ ਜੀ ਦਾ ਜਿਹੜਾ ਜਨਮ ਅਸਥਾਨ ਤੇ ਭਗਤੀ ਅਸਥਾਨ ਤੇ ਉਹ ਅਸਥਾਨ ਦੀ ਸਾਰੀ ਕਾਰ ਸੇਵਾ ਬੀਬੀ ਕੋਲਾਂ ਭਲਾਈ ਕੇਂਦਰ ਦੀ ਝੋਲੀ ਚ। ਉਸ ਅਸਥਾਨ ਤੇ ਨਿਸ਼ਾਨ ਸਾਹਿਬ ਨੂੰ ਪੱਥਰ ਲੱਗਣਾ ਹੈ, ਪੱਥਰ ਲੱਗਣਾ ਜਿਹੜਾ ਵਾਈਟ ਮੁਕਰਾਣੇ ਦਾ ਵਾਈਟ ਪੱਥਰ ਹੈ, ਕੋਈ 300-400 ਰੁਪਏ ਫੁੱਟ ਹੁੰਦਾ, ਮਤਲਬ ਕੋਈ 1.5 ਲੱਖ ਦਾ ਖਰਚਾ ਹੈ। ਨਿਸ਼ਾਨ ਸਾਹਿਬ ਨੂੰ ਪੱਥਰ ਲੱਗਣਾ ਚਿੱਟਾ, ਪੌਣੀ ਇੰਚ ਦਾ ਵੀ, 1 ਇੰਚ ਦਾ ਵੀ, 1.5 ਇੰਚ ਦਾ, ਉਹਦੇ ਵਿੱਚ ਕਢਾਈ ਹੋਣੀ ਸਾਰੀ। ਮਨ ਦੀ ਰੀਝ ਹੈ। 16 ਜੁਲਾਈ ਨੂੰ ਦਿਹਾੜਾ ਤੇ 15 ਜੁਲਾਈ ਨੂੰ ਅਸੀਂ ਮਨਾ ਰਹੇ ਹਾਂ ਪੂਲਾ ਸਾਹਿਬ ਜਿੱਥੇ ਕਾਰ ਸੇਵਾ ਮਿਲੀ। 16 ਨੂੰ ਸਾਰਾ ਸ਼੍ਰੋਮਣੀ ਕਮੇਟੀ ਵੱਲੋਂ ਉੱਥੇ ਪ੍ਰੋਗਰਾਮ ਹੈ, ਲੋਕਲ ਕਮੇਟੀ ਵੱਲੋਂ, ਅਸੀਂ 15 ਨੂੰ ਚੁਪਹਿਰਾ ਰੱਖਿਆ ਉੱਥੇ ਜੁਲਾਈ ਨੂੰ। ਤੇ ਮਨ ਦੀ ਰੀਝ ਹੈ, ਉਹਦੇ ਤੋਂ ਪਹਿਲੇ ਸਾਰਾ ਨਿਸ਼ਾਨ ਸਾਹਿਬ ਦਾ ਜਿਹੜਾ ਥੜਾ ਦੂਜਾ ਤੇ ਬਣਿਆ ਇੱਟਾਂ ਦਾ, ਉੱਤੇ ਪੱਥਰ ਦਾ ਤਿਆਰ ਹੋ ਜੇ। ਤੇ ਮੇਰੀ ਅਨਾਊਂਸਮੈਂਟ ਬਾਹਰ ਵੀ ਜਾ ਰਹੀ ਹੈ, ਆ ਬੱਚਾ ਜਿਹੜਾ ਬੈਠਾ ਮੈਨੂੰ ਸਿਫਤ ਸਲਾਹ ਦੇ ਰਾਹੀਂ, ਤੇ ਉਹ ਕਿਸੇ ਦੇ ਮਨ 'ਚ ਪ੍ਰੇਰਨਾ ਆਵੇ ਨਿਸ਼ਾਨ ਸਾਹਿਬ ਕੋਲ, ਭਾਈ ਤਾਰੂ ਸਿੰਘ ਜੀ ਦਾ ਵੱਡਾ ਸਥਾਨ ਹੈ, ਉਹਨਾਂ ਦਾ ਕੇਸ ਕਟਾ ਤੇ ਕੋਪਰੀ ਲਵਾ ਤੀ ਤੇ ਕੇਸ ਨਹੀਂ ਕਟਾਏ, ਆਖੋ ਸਤਨਾਮ, ਖੋਪੜੀ ਕੇਸਾਂ ਸਮੇਤ ਲਵਾ ਤੀ। ਤੇ ਉਹਨਾਂ ਦਾ ਜਿਹੜਾ ਜਨਮ ਤੇ ਭਗਤੀ ਅਸਥਾਨ, ਉਹਦੀ ਕਾਰ ਸੇਵਾ ਉਹਨਾਂ ਨੇ ਝੋਲੀ 'ਚ ਪਾਈ ਹੈ। ਕੋਈ ਨਿਸ਼ਾਨ ਸਾਹਿਬ ਦੇ ਪੱਥਰ ਦੀ ਸੇਵਾ ਇਹ ਆਪਣੀ ਝੋਲੀ 'ਚ ਪਵਾਉਣਾ ਚਾਹੇ ਤੇ ਬੇਸ਼ੱਕ ਸਾਨੂੰ ਸਾਰਾ ਫੋਨ 98-765-25-8-29-20 ਲਾ ਲਓ, 29 ਲਾ ਲਓ, 15 ਲਾ ਲਓ, 09 ਲਾ ਲਓ, ਇਹ ਦੱਸ ਦੇਣਾ ਜੀ। 1-22 ਹਜ਼ਾਰ ਦੀ ਸੇਵਾ ਕੀਰਤਨ ਦੀ, ਕੀਰਤਨ ਦੀ ਅਸੀਂ ਬੋਲਦੇ ਹਾਂ। ਭਾਈ ਜਸਵਿੰਦਰ ਸਿੰਘ ਜੀ ਜਿਹੜੇ ਹੈ ਵੀਰਵਾਰ ਦਾ ਪ੍ਰੋਗਰਾਮ ਨੂੰ ਸਾਰਾ ਕਰਦੇ ਹੈ। ਤੇ 1 ਲੱਖ ਦੀ ਸੇਵਾ ਲਿਟਲ ਭਾਜੀ ਕੀਰਤਨ ਦੀ ਸੇਵਾ ਉਹਨਾਂ ਵੱਲੋਂ, ਇਹਨਾਂ ਦੋਵਾਂ ਦਾ ਚਕਾਰਾ ਦੇ ਦਿਓ ਪਿਆਰ ਦੇ ਨਾਲ। ਅਰਦਾਸ ਕਰਿਓ ਸੱਚੇ ਪਾਤਸ਼ਾਹ ਕਿਰਪਾ ਕਰਨ। ਹੁਣ ਮੈਂ ਬੇਨਤੀ ਕਰਾਂਗਾ ਭਾਈ ਜਸਵਿੰਦਰ ਸਿੰਘ ਜੀ ਨੂੰ, ਹੁਣ ਅਗਲੇ ਵੀਰਵਾਰ ਤੋਂ ਲੜੀਵਾਰ ਪ੍ਰਕਰਨ ਚੱਲੇਗਾ, ਛੋਟੀ ਉਮਰੇ ਪੁੱਗੀਆਂ ਰੂਹਾਂ। ਅੱਜ ਫਿਰ ਸਾਰੀਆਂ ਲੜੀਆਂ ਦੇ ਪ੍ਰੋਗਰਾਮ ਸੀ ਗੁਰੂ ਅਰਜਨ ਦੇਵ ਮਹਾਰਾਜ ਦੇ, ਤੇ ਕਿੱਦਣ ਪਿਆਰ ਨਾਲ ਬੈਠੋਗੇ ਨਾ ਤੁਹਾਡੇ ਅੰਦਰੋਂ ਨਿਕਲੇਗਾ ਗੁਰੂ ਅਰਜਨ ਦੇਵ ਵਰਗਾ ਨਾ ਕੋਈ ਹੋਇਆ ਨਾ ਕੋਈ ਹੋਣਾ, ਆਖੋ ਸਤਨਾਮ। ਜਿਹੜੀਆਂ ਸੰਗਤਾਂ ਨੇ ਜਪਜੀ ਸਾਹਿਬ ਦੇ ਪਾਠ ਲਿਖਾਏ ਸੀ ਉਹ ਸਾਰੀ ਅਰਦਾਸ ਹੁਣ ਸਮਾਪਤੀ ਤੇ ਹੋਣੀ ਹੈ, ਤੇ ਸੱਚੇ ਪਾਤਸ਼ਾਹ ਵਾੜ ਲਾਈ ਰੱਖਣ। ਆਓ ਹੁਣ ਪਿਆਰ ਨਾਲ ਕਹਿ ਦਿਓ ਜੀ ਸਾਰੇ ਜੀ, ਧੰਨ ਹੈ ਧੰਨ ਹੈ ਧੰਨ ਹੈ ਗੁਰੂ ਅਰਜਨ ਦੇਵ ਜੀ, ਅਰਜਨ ਦੇਵ ਜੀ ਧੰਨ ਹੈ, ਗੁਰੂ ਅਰਜਨ ਦੇਵ ਜੀ ਧੰਨ ਹੈ, ਅਰਜਨ ਦੇਵ ਜੀ ਧੰਨ ਹੈ, ਅਰਜਨ ਦੇਵ ਜੀ ਧੰਨ ਹੈ, ਆਹਾ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਅਰਜਨ ਦੇਵ ਜੀ ਧੰਨ ਹੈ। ਹਨੂਮਾਨਗੜ੍ਹ ਤੋਂ ਸੰਗਤਾਂ ਆਈਆਂ ਗੰਗਾਨਗਰ ਕੋਲ, ਹਨੂਮਾਨਗੜ੍ਹ ਤੋਂ, ਸੂਰਤਗੜ੍ਹ ਤੋਂ ਸੰਗਤਾਂ ਆਈਆਂ,
ਦਾਲਮ ਤੋਂ ਸੰਗਤਾਂ ਆਈਆਂ, ਤਰਨ ਤਾਰਨ ਤੋਂ ਸੰਗਤਾਂ ਆਈਆਂ, ਹੋਰ ਆਪਣਾ ਚੰਡੀਗੜ੍ਹ ਤੋਂ ਇਹ ਪ੍ਰੋਗਰਾਮ ਸਲਵਿੰਦਰ ਸਿੰਘ ਉਹਨਾਂ ਦੇ ਬਹੁਤ ਰਿਸ਼ਤੇਦਾਰ ਬਾਹਰੋਂ ਆਏ ਨੇ, ਜਿੱਥੋਂ ਜਿੱਥੋਂ ਹੋਰ ਸੰਗਤਾਂ ਬਾਹਰੋਂ ਆਈਆਂ, ਭਾਈ ਆਪ ਜੀ ਨੂੰ ਰੋਮ ਰੋਮ ਰਾਹੀਂ ਜੀ ਆਇਆਂ ਨੂੰ, ਜੀ ਆਇਆਂ ਨੂੰ, ਇੱਕ ਇੱਕ ਕਦਮ ਤੁਹਾਡਾ ਸਿਰ ਮਸਤਕ ਤੇ, ਇੱਥੇ ਆਏ ਹੋ, ਭਗਤੀ ਨਾਲ ਜੁੜਿਓ, ਸਿਮਰਨ ਨਾਲ ਜੁੜਿਓ। ਅਗਲਾ ਇੱਥੇ ਹੀ ਆਓ ਹੁਣ ਅਗਲੇ ਪ੍ਰੋਗਰਾਮ ਹੀ ਤੇ ਹੋਰ ਵੇਰਵੇ ਭਾਈ ਜਸਵਿੰਦਰ ਸਿੰਘ ਜੀ ਪਾਸੋਂ ਪਿਆਰ ਨਾਲ ਸਰਵਣ ਕਰਿਓ ਜੀ।